ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਸਤੋ ਨੋਰਮਲੀ ਅਸੀਂ ਮਤਲਬ ਤੁਹਾਨੂੰ ਪਤਾ ਹੈਗਾ ਵੀ ਪ੍ਰੋਗਰਾਮ ਕਰਦਿਆਂ ਦੇ ਵਿੱਚ ਅਸੀਂ ਸਟੇਜਾਂ ਦੇ ਉੱਪਰ ਕਾਫੀ ਜਾ ਕੇ ਤੇ ਭੰਗੜੇ ਸ਼ੰਗੜੇ ਦੀਆਂ ਗੱਲਾਂ ਕਰੀਦੀਆਂ ਹੈਗੀਆਂ, ਪਰ ਅੱਜ ਗੱਲ ਸਪੈਸ਼ਲੀ ਕਰਨ ਲੱਗੇ ਹੈਗੇ ਆ ਵੀ ਤੁਹਾਨੂੰ ਅਵੇਅਰਨੈਸ ਕਰਨੇ ਵਾਸਤੇ ਆਪਣੇ ਔਰਗਨ ਡੋਨੇਸ਼ਨ ਵਾਸਤੇ। ਤੇ ਇੱਕ ਧੀ ਤੇ ਇੱਕ ਮਾਂ ਦੀ ਗੱਲ ਹੈਗੀ ਆ, ਤੇ ਨਾਲ ਹੀ ਸਾਡੇ ਲੈਂਬਰ ਸੈਂਪੁਰੀ ਸਾਹਿਬ ਜੀ ਵੀ ਹੈ, ਤੇ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਤੇ ਅਸੀਂ ਤੁਹਾਨੂੰ ਅਵੇਅਰਨੈਸ ਕਰਦੇ ਹੈਗੇ ਆ ਔਰਗਨ ਡੋਨੇਸ਼ਨ ਦਾ। ਤੇ ਇੱਕ ਫੈਮਿਲੀ ਅਨੀਤਾ ਸੰਧੂ ਦੀ ਫੈਮਿਲੀ ਹੈ, ਤੇ ਉਹਦੀ ਲੜਕੀ ਦਾ ਨਾਂ ਹੈਗਾ ਨਟਾਸ਼ਾ ਜੀ, ਤੇ ਇਹਨਾਂ ਨੇ ਇਨਵੋਲਵਮੈਂਟ ਕੀਤੀ ਹੈਗੀ ਆ। ਤੇ ਇਹਨਾਂ ਨੂੰ ਪੁੱਛਦੇ ਹੈਗੇ ਆ ਵੀ ਉਹਨਾਂ ਦੇ ਵਾਸਤੇ ਵੀ ਪਹਿਲਾਂ ਤੋਂ ਸ਼ੁਰੂ ਕਰੋ ਲੈਂਬਰ ਸਾਹਿਬ ਅਨੀਤਾ ਸੰਧੂ ਵਾਸਤੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਤੇ। ਮਿਕ ਸਾਹਿਬ ਤੁਹਾਡਾ ਬਹੁਤ ਬਹੁਤ ਥੈਂਕ ਯੂ, ਤੁਸੀਂ ਮੈਨੂੰ ਬੁਲਾਇਆ ਤੇ ਬਹੁਤ ਅੱਛੇ ਵਿਚਾਰ ਜਿਹੜੇ ਲੋਕਾਂ ਨਾਲ ਸਾਂਝੇ ਕੀਤੇ ਜਾਣੇ ਆ। ਮੈਨੂੰ ਤਾਂ ਇੱਕ ਗੱਲ ਬਹੁਤ ਮੈਂ ਯਾਦ ਕਰਦਾ ਕਿ ਜੇ ਦੁਨੀਆ 'ਚ ਤੁਸੀਂ ਆਏ ਹੋ ਤੇ ਅੱਛੇ ਕੰਮ ਜਿਹੜੇ ਆ ਉਹ ਤੁਹਾਡੇ ਬੋਲਣੇ ਚਾਹੀਦੇ ਨੇ, ਤੁਹਾਡੇ ਜਾਣ ਤੋਂ ਬਾਅਦ ਵੀ ਬੋਲਣੇ ਚਾਹੀਦੇ ਆ। ਦੁਨੀਆ ਦੇ ਵਿੱਚ ਰੱਖ ਫਕੀਰਾ, ਦੁਨੀਆ ਦੇ ਵਿੱਚ ਰੱਖ ਫਕੀਰਾ, ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸੇ ਦੁਨੀਆ, ਤੁਰ ਜਾਈਏ ਤਾਂ ਰੋਣ, ਤੁਰ ਜਾਈਏ ਤਾਂ ਰੋਣ। ਸੋ ਅਨੀਤਾ ਸੰਧੂ ਮੇਰੇ ਕੋਈ ਇੱਦਾਂ ਨਹੀਂ ਵੀ ਮੇਰਾ ਕੋਈ ਪਰਸਨਲ ਉਹਨਾਂ ਨਾਲ ਕੋਈ ਅਟੈਚਮੈਂਟ ਹੈ ਜਾਂ ਕੋਈ ਰਿਲੇਸ਼ਨ ਹੈ ਫੈਮਿਲੀ ਨਾਲ। ਇੱਕ ਮੈਂ ਇੰਗਲੈਂਡ 'ਚ ਆਇਆ, ਉਹਨਾਂ ਨੇ ਸਿਰਫ ਜਨੀਕ ਹੋਮ, ਜਿੱਥੇ ਜਿਹੜੀਆਂ ਬੱਚੀਆਂ ਜਿਹੜੇ ਪਾਪ ਕਰਦੇ ਨੇ, ਭਰੂਣ ਹੱਤਿਆ ਕਰਦੇ ਆ, ਜਿਹੜੇ ਕੁੜੀਆਂ ਨੂੰ ਚੰਗਾ ਨਹੀਂ ਸਮਝਦੇ, ਅਤੇ ਜਿਹੜੀਆਂ ਬੱਚੀਆਂ ਮਤਲਬ ਕੋਈ ਟੋਏ 'ਚ ਸਿੱਟ ਜਾਂਦਾ ਜਾਂ ਝਾੜੀਆਂ 'ਚ ਸਿੱਟ ਜਾਂਦਾ ਜਾਂ ਉਹਨੂੰ ਕੁੱਤੇ ਨੋਚਦੇ ਨੇ, ਕੋਈ ਟੋਇਲਟ 'ਚ ਸਿੱਟ ਜਾਂਦਾ, ਬੇਟੀਆਂ ਨੂੰ ਖਾਸ ਕਰਕੇ, ਕਿਉਂਕਿ ਮੈਂ ਬੇਟੀਆਂ ਨੂੰ ਬਹੁਤ ਪਿਆਰ ਕਰਦਾ। ਜਹਾਨ ਦੀਆਂ ਜਿੰਨੀਆਂ ਵੀ ਬੇਟੀਆਂ ਮੈਂ ਬਹੁਤ ਪਿਆਰ ਕਰਦਾ, ਉਹਨਾਂ ਨੂੰ ਮੈਂ ਬਹੁਤ ਸਤਿਕਾਰ ਕਰਦਾ। ਅਤੇ ਉਹਨਾਂ ਨੇ ਜਨੀਕ ਹੋਮ ਲਈ ਜਲੰਧਰ, ਬੀਬੀ ਪ੍ਰਕਾਸ਼ ਕੌਰ ਸ਼ਾਇਦ ਉਹਨਾਂ ਦਾ ਨਾਂ ਹੈ, ਜਿਨ੍ਹਾਂ ਨੇ ਉਹ ਬੱਚੀਆਂ ਝਾੜੀਆਂ 'ਚੋਂ ਚੱਕ ਕੇ ਜਾਂ ਲਿਫਾਫਿਆਂ 'ਚੋਂ ਚੱਕ ਕੇ, ਟੋਲਟਾਂ 'ਚੋਂ ਚੱਕ ਕੇ, ਜਿਨ੍ਹਾਂ ਨੂੰ ਅੱਧਾ ਕੁੱਤਿਆਂ ਨੇ ਨੋਚਿਆ ਹੋਇਆ, ਖਾਧਾ ਹੋਇਆ, ਉਹਨਾਂ ਦੀਆਂ ਜਾਨਾਂ ਬਚਾਈਆਂ। ਉਹ ਨਿੱਕੇ ਨਿੱਕੇ ਬੱਚਿਆਂ ਨੂੰ ਪਾਲਦੀ ਹੈ। ਉਹਨਾਂ ਦੀ ਅਸੀਂ ਇੱਥੇ ਇੱਕ ਚੈਰਿਟੀ ਸ਼ੋਅ ਕੀਤਾ ਸੀ, ਜਿੱਥੋਂ ਸਾਡੇ ਇਹਨਾਂ ਨਾਲ ਮੁਲਾਕਾਤ ਹੋਈ ਹੈ, ਜਿਹਦੇ ਵਿੱਚ ਸਤਿਕਾਰਯੋਗ ਮੇਰੇ ਵੱਡੇ ਭਾਜੀ, ਬਹੁਤ ਇੰਟਰਨੈਸ਼ਨਲ ਆਰਟਿਸਟ ਮੰਗਲ ਸਿੰਘ ਜੀ, ਜੌਲ ਪ੍ਰੇਮੀ ਸਾਹਿਬ, ਗੁਰਚਰਨ ਮਾਲ ਸਾਡਾ ਵੀਰ, ਅਤੇ ਹੋਰ ਵੀ ਅੰਮ੍ਰਿਤ ਸਾਹਿਬ, ਕਾਫੀ ਕਲਾਕਾਰ ਆਏ ਸੀਗੇ ਜੀ, ਮਜੀਸ਼ੀਅਨ ਵੀ ਸਾਡੇ ਸੀਗੇ। ਉਹ ਮੈਂ ਉਹਨਾਂ ਲਈ ਗਾਣਾ ਗਾਇਆ ਸੀਗਾ ਅਤੇ ਉੱਥੇ ਸ਼ੋਅ ਕੀਤਾ, ਅਤੇ ਉਹਨਾਂ ਨੂੰ ਪੈਸੇ ਇਕੱਠੇ ਕਰਕੇ ਮਤਲਬ ਜਨੀਕ ਹੋਮ ਨੂੰ ਜਲੰਧਰ ਭੇਜਿਆ ਜੀ, ਜਿੱਥੋਂ ਮੇਰੀ ਗੱਲ ਤੁਰੀ ਕਿ ਤੇ ਜਦੋਂ ਬੇਟੀਆਂ ਨਾਲ ਮਿਲਾਇਆ ਨੀਤਾ ਜੀ ਉਹਨਾਂ ਨੇ, ਹੋਰ ਸਾਰਿਆਂ ਨੂੰ ਮਿਲਾਇਆ, ਅਤੇ ਬੱਚੇ ਬੜੇ ਪਿਆਰੇ ਸੀਗੇ ਉਹਨਾਂ ਦੇ ਦੋਨੇ ਬੇਟਿਆਂ ਨੂੰ। ਥੋੜ੍ਹੀ ਜਿਹੀ ਕੋਈ ਪਰਮਾਤਮਾ ਵੱਲੋਂ ਕੋਈ ਪ੍ਰੋਬਲਮ ਹੈ। ਇੱਕ ਛੋਟੀ ਬੇਟੀ ਆ, ਉਹਦਾ ਬਲੱਡ ਵਾਈਟ ਹੋ ਰਿਹਾ, ਉਹ ਨਿਸ਼ਾਨ ਪੈ ਰਿਹਾ। ਜਿਹੜੀ ਵੱਡੀ ਬੇਟੀ ਹੈ ਉਹਦੀਆਂ ਕਿਡਨੀਆਂ ਦੋਨੇ ਫੇਲ ਹੋ ਗਈਆਂ ਸੀਗੀਆਂ, ਅਤੇ ਮੈਨੂੰ ਯਕੀਨ ਨਹੀਂ ਆਇਆ ਵੀ ਇੰਨੇ ਅੱਛੇ ਬੱਚੇ, ਇੰਨੇ ਪਿਆਰੇ ਆ, ਅਤੇ ਮੈਨੂੰ ਉਹਨਾਂ ਦੱਸਿਆ, ਅਤੇ ਫਿਰ ਅੱਖਾਂ ਜਦੋਂ ਭਰੀਆਂ ਉਹਨਾਂ ਨੇ, ਅਤੇ ਫਿਰ ਮੈਂ ਵੀ ਇਮੋਸ਼ਨਲ ਜਾ ਹੋ ਗਿਆ। ਮੈਂ ਫਿਰ ਥੋੜ੍ਹਾ ਪੁੱਛਣਾ ਸ਼ੁਰੂ ਕੀਤਾ, ਅਤੇ ਉਹਨਾਂ ਨੇ ਦੱਸਿਆ ਵੀ ਇਹਦੀਆਂ ਕਿਡਨੀਆਂ ਇੱਦਾਂ ਫੇਲ ਹੋ ਗਈਆਂ। ਅਤੇ ਬਸ ਉੱਥੋਂ ਫਿਰ ਸ਼ੁਰੂ ਹੋ ਗਿਆ ਜੀ ਇੱਕ ਦੂਸਰੇ ਲਈ ਸਤਿ ਸ਼੍ਰੀ ਅਕਾਲ, ਆਦਾਬ, ਸਲਾਮ, ਨਮਸਤੇ ਸ਼ੁਰੂ ਹੋਈ। ਜਦੋਂ ਵੀ ਮੈਂ ਇੰਗਲੈਂਡ 'ਚ ਆਉਂਦਾ, ਮੈਂ ਸਾਰੇ ਪਰਿਵਾਰ ਨੂੰ ਸਤਿ ਸ਼੍ਰੀ ਅਕਾਲ, ਫਤਿਹ ਬੁਲਵਾਉਣਾ। ਮੇਲ ਤਾਂ ਬਹੁਤ ਘੱਟ ਹੀ ਹੁੰਦੇ ਆ, ਅਤੇ ਮੈਂ ਫਿਰ ਉਹ ਜਦੋਂ ਉਹਨਾਂ ਦੀ ਕੋਈ ਉਹਨਾਂ ਦੇ ਇੱਕ ਹੋਸਪਿਟਲ ਵਾਲਿਆਂ ਨੇ ਡੇਟ ਦਿੱਤੀ ਕਿ ਕਿਡਨੀ ਚਾਹੀਦੀ ਹੈ, ਅਤੇ ਉਹ ਕਿਡਨੀ ਕਿਤੇ ਮਿਲ ਨਹੀਂ ਰਹੀ ਸੀ, ਅਤੇ ਮੇਰੇ ਨਾਲ ਵੀ ਗੱਲ ਹੋਈ ਅਨੀਤਾ ਜੀ ਦੀ, ਅਤੇ ਫਿਰ ਮੈਨੂੰ ਕਹਿੰਦੇ ਵੀ ਕਿਡਨੀ ਚਾਹੀਦੀ ਹੈ। ਮੇਰੇ ਮੂੰਹ 'ਚੋਂ ਇਮੋਸ਼ਨਲ ਸੀਗਾ, ਮੈਂ ਕਿਹਾ ਵੀ ਜੇ ਤੁਹਾਡੀ ਮੈਚ ਨਾ ਹੋਈ ਤਾਂ ਮੈਂ ਅਵੇਲੇਬਲ ਆ, ਵੀ ਮੈਨੂੰ ਜਦੋਂ ਮਰਜ਼ੀ ਲੈ ਜਾਓ, ਮੈਂ ਬੈਠਾ। ਸਿਰਫ ਇੰਨੀ ਗੱਲ ਹੀ ਹੋਈ ਆ ਜੀ। ਮੈਨੂੰ ਪਤਾ ਨਹੀਂ ਇਹਦੇ ਵਿੱਚ ਪ੍ਰਮਾਤਮਾ ਨੇ ਕੀ ਕਹਾਇਆ, ਕਿਉਂਕਿ ਮੇਰੇ ਆਪਣੇ ਬੱਚੇ ਆ, ਕੱਲ੍ਹ ਨੂੰ ਮੇਰੀ ਫੈਮਿਲੀ 'ਤੇ ਕੋਈ ਭੀੜ ਪੈਂਦੀ ਆ ਤਾਂ ਮੈਂ ਪਹਿਲਾਂ ਉਹਨਾਂ ਲਈ ਖੜੂੰਗਾ, ਉਸ ਤੋਂ ਬਾਅਦ ਸਾਰੀ ਦੁਨੀਆ, ਕਿਉਂਕਿ ਮੇਰੀ ਇੱਥੇ ਵੀ 2 ਬੇਟੀਆਂ ਇੰਗਲੈਂਡ 'ਚ, ਇਸ ਕਰਕੇ, ਅਤੇ ਮੇਰੇ ਪਰਿਵਾਰ ਆ, ਬੱਚੇ ਆ ਇੰਡੀਆ 'ਚ ਆ, ਸਾਰਾ ਬਹੁਤ ਅੱਛੀ ਫੈਮਿਲੀ ਹੈ ਸਾਡੀ। ਚਲੋ ਪਰਮਾਤਮਾ ਉਹਨਾਂ ਨੂੰ ਬਚਾਈ ਰੱਖੇ ਦੁੱਖਾਂ ਤੋਂ। ਅਤੇ ਜਿਹੜਾ ਵੀ ਬੱਚਾ ਦੁਖੀ ਆ, ਮੈਂ ਉਹਨਾਂ ਲਈ ਮਤਲਬ ਅੰਦਰ ਮੇਰਾ ਰੋਂਦਾ ਵੀ ਯਾਰ ਇਹਨਾਂ ਲਈ ਕੁਛ ਨਾ ਕੁਛ ਕਰੀਏ। ਆਪਾਂ ਗਾਣਾ ਤਾਂ ਗਾਉਂਦੇ ਹੀ ਰਹਿੰਦੇ ਹਾਂ, ਨਹੀਂ ਨਾ ਤਾਂ ਅਮੀਰੀ ਦੇਖੀ ਆ, ਗਰੀਬੀ ਤਾਂ ਦੇਖੀ ਆ, ਨਾ ਮੈਂ ਪੈਸਾ ਪਹਿਲਾਂ ਦੇਖਿਆ, ਨਾ ਮੈਂ ਹੁਣ ਦੇਖਿਆ, ਅਤੇ ਜਿੰਨਾ ਕੁ ਪੈਸਾ ਹੈਗਾ ਮੈਂ ਇਹੀ ਚਾਹੁੰਦਾ ਵੀ ਮੇਰੇ ਬੱਚੇ ਪੜ੍ਹ ਜਾਣ, ਲਿਖ ਜਾਣ, ਅਤੇ ਔਕਾਤ ਤੋਂ ਬਾਹਰ ਹੋਣ ਵਾਲਾ ਪੈਸਾ ਨਾ ਹੋਵੇ। ਇਸ ਕਰਕੇ ਮੈਂ ਭਲੇ ਦੇ ਕੰਮ ਥੋੜ੍ਹੇ ਕਰਦਾ ਰਹਿੰਦਾ ਜੀ, ਨਾਲ ਵੀ ਮੈਨੂੰ ਸ਼ਾਂਤੀ ਮਿਲਦੀ ਆ, ਮੇਰੇ ਦਿਲ ਨੂੰ ਤਸੱਲੀ ਮਿਲਦੀ ਆ। ਅਤੇ ਮੈਂ ਉਹਨਾਂ ਨੂੰ ਕਹਿ ਤਾ ਵੀ
ਵੀ ਨੀਤਾ ਜੀ ਮੈਂ ਹੋਰ ਕੁਛ ਨਹੀਂ ਕਰ ਸਕਦਾ, ਵੀ ਜੇ ਤੁਹਾਡੀ ਨਹੀਂ ਮੈਚ ਹੁੰਦੀ ਤੇ ਮੈਂ ਰੈਡੀ ਬੈਠਾ ਹੋਊਗਾ। ਤੇ ਦੂਜੇ ਦਿਨ ਉਹਨਾਂ ਨੇ ਜਾਣਾ ਸੀਗਾ ਤੇ ਮੈਂ ਪਾਠ ਕੀਤਾ ਸਵੇਰ ਨੂੰ, ਖਾਧਾ ਨਹੀਂ ਕੁਛ। ਪਾਠ ਕਰਕੇ ਮੈਂ ਅਰਦਾਸ ਕੀਤੀ, ਮੈਂ ਕਿਹਾ ਵਾਹਿਗੁਰੂ, ਮੈਂ ਕਦੇ ਜ਼ਿੰਦਗੀ ਸੋਚਿਆ ਨਹੀਂ ਇਹ ਵੀ ਮੇਰੇ ਕੋਲੋਂ ਬਹੁਤ ਅੱਛਾ ਕੰਮ ਤੂੰ ਕਰਾ ਰਿਹਾ, ਵੀ ਚਲੋ ਪੁੰਨਦਾਨ ਜਿਹੜਾ ਆ ਪੈਸਿਆਂ ਨਾਲ ਵੀ ਕਰਦੇ ਆ ਲੋਕਾਂ ਦਾ, ਆਪਾਂ ਆਪਣਾ ਨਜ਼ਰੀਆ ਇੱਕ ਪੁੰਨਦਾਨ ਕਰਨ ਦਾ। ਸਭ ਤੋਂ ਵੱਡਾ ਦਾਨ ਇਹੀ ਆ ਵੀ ਜੇ ਮਰਨਾ ਤਾਂ ਤੁਸੀਂ ਹੈ ਹੀ ਆ, ਹਰ ਇਨਸਾਨ ਨੇ ਜਾਣਾ। ਨਾ ਮੁੱਕਿਆ ਨਾ ਮੁੱਕਣਾ ਮੇਲਾ ਦੁਨੀਆਦਾਰੀ ਏ, ਅੱਜ ਤੇਰੀ ਕੱਲ੍ਹ ਮੇਰੀ ਪਰਸੋਂ ਹੋਰ ਦੀ ਵਾਰੀ ਏ। ਜਿੰਨੀ ਦੁਨੀਆ ਵਿਛੜਦੀ ਉਨੀ ਜੁੜਦੀ ਜਾਂਦੀ ਹੈ, ਇਸ ਮੇਲੇ ਵਿੱਚ ਹੋ ਦੁਨੀਆ ਮੁੜਦੀ ਜਾਂਦੀ ਹੈ। ਇੱਥੇ ਕੋਈ ਨਹੀਂ ਕਿਸੇ ਦਾ, ਹਰ ਕੋਈ ਇੱਥੇ ਚਾਹੁੰਦਾ ਸਭ ਕੁਝ ਮੇਰਾ ਹੋ ਜਾਵੇ, ਮੇਰੀ ਮੇਰੀ ਕਰਦਾ ਨੀਂਦ ਸਦਾ ਦੀ ਸੌਂ ਜਾਵੇ, ਵਣ ਵਣ ਰਾਹ ਖੱਡਾਂ ਦੀ ਵਾਹ ਵਿੱਚ ਉੜਦੀ ਜਾਂਦੀ ਆ, ਇਸ ਮੇਲੇ ਵਿੱਚ ਹੋ ਦੁਨੀਆ ਮੁੜਦੀ ਜਾਂਦੀ ਹੈ। ਇੱਕ ਗੱਡੀ ਆ ਜੀ ਭਰੀ ਆਉਂਦੀ ਆ, ਉਤਰੀ ਜਾਂਦੀਆਂ ਸਵਾਰੀਆਂ, ਕਈ ਤੁਰੇ ਜਾਂਦੇ ਆ, ਬਾਰੋਂ ਬਾਰੀ ਚੜ੍ਹਨ ਮੁਸਾਫਰ ਵਕਤ ਦੀ ਗੱਡੀ 'ਚ, ਲੈ ਲੈ ਝੂਟੇ ਉਤਰੀ ਜਾਂਦੇ ਦੁਨੀਆ ਲੱਦੀ 'ਚ, ਇਹ ਕਿਸੇ ਮੋੜ 'ਤੇ ਰੁਕਦੀ ਨਹੀਂ, ਇਹ ਤੁਰਦੀ ਜਾਂਦੀ ਹੈ, ਇਸ ਮੇਲੇ ਵਿੱਚ ਹੋ ਦੁਨੀਆ ਮੁੜਦੀ ਜਾਂਦੀ ਹੈ। ਸੋ ਜਦੋਂ ਮੈਂ ਪਾਠ ਕਰਕੇ ਤੇ ਮੈਂ ਉਹਨਾਂ ਨੂੰ ਫੋਨ ਕਰਤਾ ਵੀ ਮੈਂ ਕਿਹਾ ਜੀ ਮੈਂ ਪਾਠ ਕਰ ਲਿਆ ਨੀਤਾ ਜੀ, ਵੀ ਮੈਂ ਨਹਾ ਧੋ ਕੇ ਬੈਠਾ, ਜਦੋਂ ਤੁਹਾਡਾ ਦਿਲ ਕੀਤਾ ਮੈਂ ਰੈਡੀ ਬੈਠਾ, ਮੈਨੂੰ ਲੈ ਜਾਓ। ਬਸ ਇਹੀ ਗੱਲ ਹੀ ਹੋਈ ਆ। ਇਹਦੇ ਤੋਂ ਜੀ ਉਹਨਾਂ ਨੇ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆਇਆ, ਵੀ ਬਹੁਤ ਸਤਿਕਾਰ ਕਰਨ ਲੱਗ ਗਏ। ਫਿਰ ਉੱਥੋਂ ਮੈਨੂੰ ਫੋਨ ਆ ਗਿਆ ਮੇਰੀ ਕਿਡਨੀ ਮੈਚ ਹੋ ਗਈ ਹੈ, ਵੀ ਤੁਹਾਡਾ ਬਹੁਤ ਬਹੁਤ ਥੈਂਕ ਯੂ। ਅਤੇ ਮੈਂ ਵੀ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਵੀ ਚਲੋ ਬਹੁਤ ਅੱਛਾ, ਇੱਕ ਮਾਂ ਆਪਣੇ ਬੱਚਿਆਂ ਲਈ ਕਿੰਨਾ ਦੁੱਖ ਭੋਗ ਰਹੀ ਆ ਪਹਿਲਾਂ ਵੀ, ਅਤੇ ਹੁਣ ਵੀ ਉਹਨੇ ਕਿਡਨੀ ਆਪਦੀ ਦਿੱਤੀ ਆ, ਅਤੇ ਉਹ ਬੱਚੀ ਬਹੁਤ ਖੁਸ਼ ਆ। ਅਤੇ ਉਹਦਾ ਹੁਣ ਉਹਨਾਂ ਨੇ ਵਿਆਹ ਵੀ ਕਰਨਾ, ਜਦ ਕਿ ਡਾਕਟਰ ਕਹਿੰਦੇ ਸੀ ਵੀ ਇਹ ਸ਼ਾਇਦ ਬਚੇ ਨਾ ਬਚੇ, ਜਾਂ ਇਹ ਕੁਛ ਹੀ ਹੁੰਦਾ। ਫਿਰ ਉਹਨਾਂ ਨੇ ਮੈਚ ਹੋਈ, ਹੁਣ ਕਿਡਨੀ ਦਾਨ ਕੀਤੀ ਉਹਨੇ, ਨੀਤਾ ਨੇ। ਫਿਰ ਉਹਨਾਂ ਲਈ, ਉਸ ਬੇਟੀ ਦੀ ਖੁਸ਼ੀ ਲਈ, ਨਤਾਸ਼ਾ ਸੰਧੂ, ਉਹ ਬੇਟੀ ਦੀ ਖੁਸ਼ੀ ਲਈ ਮੈਂ ਇੱਕ ਫ੍ਰੀ ਆਫ ਕੋਸਟ ਗਾਣਾ ਗਾਇਆ, ਜਿਹੜਾ ਕਿ ਉਹਨੂੰ ਡੈਡੀਕੇਟ ਕੀਤਾ ਮੈਂ ਗਾਣਾ। ਅਤੇ ਮੇਰਾ ਗਾਣਾ ਲਿਖਿਆ ਬਲਵਿੰਦਰ ਮਹਿਮੀ, ਮੇਰਾ ਵੀਰ ਜਰਮਨ 'ਚ ਆ, ਬਿੰਦਰ ਮਹਿਮੀ, ਅਤੇ ਮਿਊਜ਼ਿਕ ਸੁਨੀਲ ਕਲਿਆਣ ਨੇ ਦਿੱਤਾ। ਕਿਉਂਕਿ ਹਰ ਮਾਂ ਬਾਪ ਦਾ ਇੱਕ ਸੁਪਨਾ ਹੁੰਦਾ, ਜਾਂ ਮੇਰਾ ਬੱਚਾ ਪੜ੍ਹ ਲਿਖ ਕੇ ਕੋਈ ਵੱਡਾ ਅਫਸਰ ਬਣ ਜਾਏ, ਅੱਛੀ ਜੋਬ ਮਿਲ ਜਾਏ, ਉਹਦਾ ਘਰ ਹੋਵੇ, ਕੋਈ ਗੱਡੀ ਹੋਵੇ, ਹਰ ਸਹੂਲਤ ਹੋਵੇ। ਅਤੇ ਬੇਟੀ ਵਾਲੀ ਬੰਦਾ ਇਹੀ ਸੋਚਦਾ ਵੀ ਇਹ ਵੀ ਪੜ੍ਹ ਲਿਖ ਕੇ ਆਹ ਕਰ ਜਾਣ, ਉਹ ਕਰ ਜਾਣ, ਅਫਸਰ ਬਣ ਜਾਣ, ਅਤੇ ਇਹਨਾਂ ਦਾ ਅਸੀਂ ਵਿਆਹ ਕਰੀਏ। ਅਤੇ ਉਹ ਫਿਰ ਮੈਂ ਮੈਰਿਜ ਦਾ ਗਾਣਾ, ਜਿਹੜਾ ਅਨੀਤਾ ਸੰਧੂ ਉਹਨਾਂ ਨੇ, ਜਿਹੜਾ ਨਤਾਸ਼ਾ ਨੇ ਖੁਦ ਲਫ਼ਜ਼ ਕਹੇ ਵੀ ਆਹ ਅੰਕਲ ਜੀ ਮੈਨੂੰ ਗਾਣਾ ਲਿਖਾ ਦਿਓ। ਫਿਰ ਮੈਂ ਕਿਹਾ ਜੀ ਬੱਚਾ ਅੱਜ ਖੁਸ਼ ਆ, ਜੇ ਇਹਨੂੰ ਕਿਡਨੀ ਮਿਲੀ ਆ, ਤਾਂ ਇੰਨੀ ਖੁਸ਼ ਕਦੀ ਦੇਖੀ ਨਹੀਂ ਗਈ ਮੈਨੂੰ। ਮੈਂ ਤਾਂ ਇੱਕ ਦੋ ਵਾਰੀ ਮਿਲਿਆ ਸੀਗਾ, ਅਤੇ ਚਲੋ ਜੇ ਬੱਚਾ ਖੁਸ਼ ਆ, ਅਤੇ ਮੈਂ ਉਹਨਾਂ ਲਈ ਉਹ ਗਾਣਾ ਗਾਇਆ, ਕਿੰਨੀ ਸੋਹਣੀ ਹੈ ਜੋੜੀ, ਭਾਗਾ ਵਾਲੀ ਹੈ ਜੋੜੀ, ਬਣ ਗਈ ਹੈ ਜੋੜੀ। ਇਹ 3 ਲਫ਼ਜ਼ ਸੀਗੇ ਜਿਹਦੇ ਵਿੱਚੋਂ ਬਣ ਗਈ ਹੈ ਜੋੜੀ। ਇਹ ਸਿਰਫ ਉਹਨੂੰ ਡੈਡੀਕੇਟ ਕੀਤਾ ਗਿਆ, ਉਹਦੇ ਲਈ ਮੈਂ ਗਾਣਾ ਗਾਇਆ ਹਜੇ ਫਿਲਹਾਲ। ਪਰ ਇਹ ਸਾਰੀਆਂ ਧੀਆਂ ਲਈ ਹੈ, ਸਾਰੇ ਮਾਂ ਬਾਪ ਜਿੰਨੇ ਹੈਗੇ, ਦੋਸਤ ਮਿੱਤਰ ਦੇਸ਼ ਵਿਦੇਸ਼ 'ਚ ਜਿੱਥੇ ਬੈਠੇ, ਮੇਰੀਆਂ ਆਪਣੀਆਂ ਧੀਆਂ ਲਈ, ਬੱਚੀਆਂ ਲਈ ਇਹ ਗਾਣਾ। ਕਿਉਂਕਿ ਆਪਾਂ ਖੁਸ਼ੀ ਨਾਲ ਤੋਰਦੇ ਹਾਂ, ਵਿਆਹ ਕਰਦੇ ਹਾਂ। ਇਹ ਇੱਕ ਸਾਰੀਆਂ ਬੱਚੇ ਲਈ ਮੈਂ ਕੋਮਨ ਗਾਣਾ ਗਾਤਾ, ਪਰ ਜਿਹੜੀ ਗਾਇਆ ਉਹ ਹੈ ਨਤਾਸ਼ਾ ਸੰਧੂ, ਜਿਹੜੀ ਅੱਜ ਖੁਸ਼ ਆ, ਉਹਦੀ ਮਾਂ ਨੇ ਉਹਨੂੰ ਕਿਡਨੀ ਦਿੱਤੀ। ਅਤੇ ਆਈ ਐਮ ਵੈਰੀ ਹੈਪੀ ਕਿ ਇਹ ਕੋਈ ਕਰ ਸਕਦਾ ਜੇ ਇੱਕ ਮਾਂ ਨੇ ਆਪਣੀ ਕਿਡਨੀ ਦਿੱਤੀ ਆ। ਮੈਂ ਤਾਂ ਇਹੀ ਚਾਹੂੰਗਾ ਵੀ ਇੱਦਾਂ ਜੇ ਸਾਰੀ ਦੁਨੀਆ ਦੇ ਵਿੱਚ ਆਪਣਾ ਦਾਨ ਕਰਨ ਲੱਗ ਜਾਣ, ਅਤੇ ਕੋਈ ਵੀ ਮੇਰੇ ਹਿਸਾਬ ਨਾਲ ਇੱਥੇ ਬਿਮਾਰ ਨਹੀਂ ਰਹਿ ਸਕਦਾ। ਅਤੇ ਮੈਂ ਤਾਂ ਇਹੀ ਅਰਦਾਸ ਕਰਦਾ ਵੀ ਦੁਨੀਆ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਕੋਈ ਬੱਚੇ ਦੁਖੀ ਹੈਗੇ ਆ, ਅਤੇ ਉਹਨਾਂ ਨੂੰ ਤੁਸੀਂ ਗਲ ਨਾਲ ਲਾਓ। ਇੰਨੀ ਦੁਨੀਆ, ਇੰਨੀ ਪਬਲਿਕ ਹੈ, ਅਤੇ ਮੇਰਾ ਇਹੀ ਕੋਸ਼ਿਸ਼ ਅੱਜ ਵੀ ਚੰਗੇ ਕੰਮ ਹੁੰਦੇ ਰਹਿਣ। ਮੈਂ ਕੁਛ ਨਹੀਂ ਖੱਟਣਾ, ਮੈਂ ਕੋਈ ਕਿਸੇ ਚੈਰਿਟੀ ਨਾਲ ਨਹੀਂ ਜੁੜਿਆ, ਮੇਰਾ ਕੋਈ ਇਹੋ ਜਿਹਾ ਮਕਸਦ ਨਹੀਂ ਹੈਗਾ, ਪਰ ਚੰਗਾ ਕੰਮ ਜਿਹੜਾ ਕੋਈ ਕਰਦਾ, ਮੈਂ ਉੱਥੇ ਜਾਣਾ ਪਸੰਦ ਕਰਦਾ। ਅੱਛਾ ਵੀਰ ਮੇਰਾ, ਇਹ ਤੋਂ ਬਹੁਤ ਹੀ ਵੱਡੀ ਕੁਰਬਾਨੀ ਤੁਸੀਂ ਕੀਤੀ ਹੈਗੀ ਆ। ਵੀ ਮੈਂ ਤਾਂ ਇਹੀ ਕਹਾਂ ਵੀ ਜਿੰਨੇ ਵੀ ਆਪਣੇ ਆਰਟਿਸਟ ਹੈਗੇ, ਜਿੰਨੇ ਵੀ ਆਪਣੀ ਇੰਡਸਟਰੀ ਦੇ ਵਿੱਚ ਹੈ, ਜੇ ਇਸ ਜਵਾਨ ਵਾਸਤੇ ਜੇ ਇਹ ਕਰ ਸਕਦੇ ਆ, ਤਾਂ ਸਾਰੇ ਹੀ ਕਰ ਸਕਦੇ ਆ। ਇਸ ਵੇਲੇ ਦੋਸਤੋ ਅਨੀਤਾ ਸੰਧੂ ਦੀ ਜਿਹੜੀ ਲੜਕੀ ਹੈਗੀ ਆ, ਇਸ ਵੇਲੇ ਉਹ ਸਭ ਕੁਛ ਠੀਕ ਹੈ ਨਾ, ਠੀਕ ਹੈ ਨਾ ਸਭ ਕੁਛ। ਲਓ ਜਿਸ ਮੈਂ ਆਪਣੀ ਥੋੜ੍ਹੀ ਜਿਹੀ ਮੈਂ ਗੱਲ ਕਰਨ ਲੱਗਾ ਤੁਹਾਡੇ ਨਾਲ, ਵੀ ਮੇਰੇ ਬੱਚੇ, ਮੇਰੇ ਗ੍ਰੈਂਡ ਚਿਲਡਰਨ 3 ਬਾਬੇ ਜੀ ਤੋਂ ਮੰਗੇ ਸੀਗੇ, 2 ਉਹਨਾਂ ਨੇ ਲੜਕੇ ਦਿੱਤੇ ਸੀਗੇ। ਅਤੇ ਉਸ ਤੋਂ ਬਾਅਦ ਵੀ ਆਪਾਂ ਕਿਸੇ ਨਹੀਂ, ਦੇਖੋ ਆਪਾਂ ਹਮੇਸ਼ਾ ਹੀ ਪੁੱਤ ਮੰਗਦੇ ਹੁੰਦੇ ਹਾਂ, ਹੈ ਨਾ। ਅਤੇ ਅਸੀਂ ਉਹਨਾਂ ਨੇ ਬਾਬੇ ਜੀ ਦੇ ਕੋਲ ਜਾ ਕੇ ਅਤੇ ਉਹਨਾਂ ਨੇ ਧੀ ਮੰਗੀ। ਬਾਬਾ ਜੀ ਕਹਿੰਦੇ ਵੀ ਸਿਰਫ ਪਹਿਲੀ ਵਾਰ ਮੇਰੇ ਬੱਚਿਓ ਤੁਸੀਂ ਕਿਸੇ ਮੇਰੇ ਕੋਲ ਆਏ ਹੈਗੇ ਆ ਵੀ ਕਿਸੇ ਨੇ ਧੀ ਮੰਗੀ ਆ। ਇਸ ਵੇਲੇ ਲੈਂਬਰ ਸਾਹਿਬ ਮੇਰੇ ਕੋ
6 ਹੈਗੇ ਗ੍ਰੈਂਡ ਚਿਲਡਰਨ, 3 ਹੈਗੇ ਮੇਰੀ ਕੁੜੀ ਦੇ ਤੇ 3 ਹੈਗੇ ਆਪਣੇ ਮੇਰੇ ਬੋਈ ਦੇ। ਤੇ ਜਿਹੜੇ ਮੇਰੇ ਬੋਈ ਦੇ ਬੱਚੇ ਹੈਗੇ ਆ ਤਿੰਨੋਂ ਹੀ, 2 ਲੜਕੇ ਆ ਤੇ ਇੱਕ ਕੁੜੀ ਹੈਗੀ ਆ, ਉਹ ਬਾਬੇ ਜੀ ਨੇ ਦਿੱਤੇ ਆ। ਦੇਖੋ ਇਸ ਵੱਡੀ ਜਿਹੜੀ ਕੁਰਬਾਨੀ ਹੈਗੀ ਆ, ਤੁਸੀਂ ਰੱਬ ਨੂੰ ਮੰਨੋ ਤੇ ਸਭ ਕੁਝ ਆਪਣੇ ਨਾਲ ਹੀ ਹਮੇਸ਼ਾ ਹੀ ਠੀਕ ਜਾਏਗਾ। ਸੋ ਮੈਂ ਤਾਂ ਇਹੀ ਕਹਾਂਗਾ ਵੀ ਜਿਸ ਤਰ੍ਹਾਂ ਇਸ ਵੇਲੇ ਜਿਹੜੀ ਆਪਣੇ ਪੰਜਾਬੀਆਂ ਵਾਸਤੇ ਅਵੇਅਰਨੈਸ ਹੈਗੀ ਆ, ਇਹ ਕਰਨੀ ਚਾਹੀਦੀ ਆ। ਇਸ ਜਵਾਨ ਵਾਸਤੇ ਇਹਨਾਂ ਨੂੰ ਸ਼ਾਬਾਸ਼ੀ ਮੈਂ ਦਿੰਦਾ ਹੈਗਾ ਆਪਣੀ ਗੱਲੋਂ। ਕਿਉਂ ਕਰਕੇ ਸਿੰਪਲ ਚੀਜ਼ ਹੈਗੀ ਆ। ਦੇਖੋ ਜਿਹੜੀ ਗੱਲਬਾਤ ਕਰਨੀ, ਜਿਹੜੀ ਆਪਣੇ ਪੰਜਾਬੀਆਂ ਦੇ ਨਾਲ ਗੱਲਬਾਤ ਕਰਨੀ, ਉਹ ਸਿੰਪਲ ਚੀਜ਼ ਹੈਗੀ ਆ। ਪਰ ਜਿਹੜੀ ਅਵੇਅਰਨੈਸ ਕਰਨੀ, ਹਾਂ ਵੀ ਇਹ ਚੀਜ਼ ਜਿਹੜੀ ਹੈਗੀ ਆ ਐਗਜ਼ਿਸਟ ਹੈਗੀ ਆ। ਮੈਂ ਇਹੀ ਕਹਾਂਗਾ ਵੀ ਇਸ ਵੇਲੇ ਦੋਸਤੋ ਆਪਣੇ ਏਸ਼ੀਅਨ ਜਿੰਨੇ ਵੀ ਲਿਸਟ ਵੇਟਿੰਗ ਲਿਸਟ ਹੈਗੀ ਆ ਵੀ 48% ਆਪਣੇ ਏਸ਼ੀਅਨ ਪੰਜਾਬੀ ਲੋਕ ਨੇ ਜਿਹੜੇ ਇਸ ਵੇਲੇ ਕਿਡਨੀ ਡੋਨੇਸ਼ਨ ਦੀ ਵੇਟ ਕਰ ਰਹੇ ਹੈਗੇ ਆ। ਸੋ ਇਹ ਬਹੁਤ ਵੱਡਾ ਪਰਸੈਂਟੇਜ ਹੈਗਾ ਤੇ ਜਿਸ ਤਰ੍ਹਾਂ ਵੀ ਅਸੀਂ ਇੱਕ ਵੀ ਲਾਈਫ ਸੇਵ ਕਰ ਸਕਦੇ ਹਾਂ ਦੋਸਤੋ, ਤੇ ਇਹ ਸਾਡਾ ਜਿਹੜਾ ਫਰਜ਼ ਹੈਗਾ ਉਹ ਆਪਣਾ ਪੂਰਾ ਹੋ ਜਾਣਾ। ਸੋ ਮੈਂ ਇਹੀ ਕਹਾਂਗਾ ਲੈਂਬਰ ਸਾਹਿਬ ਵੀ ਤੁਸੀਂ ਸ਼ਾਬਾਸ਼ ਹੈ ਤੁਹਾਡੇ, ਤੁਸੀਂ ਗੀਤ ਲਿਖ ਕੇ ਤੁਸੀਂ ਗਾ ਕੇ ਉਹਨਾਂ ਨੂੰ ਦਿੱਤਾ ਹੈਗਾ। ਹਰੇਕ ਧੀਆਂ ਵਾਸਤੇ ਜਿਹੜੇ ਹੈਗੇ ਆ ਆਪਣੀ ਦਿਲ ਦੀ ਖੁਆਇਸ਼ ਹੈਗੀ ਆ ਵੀ ਦੋਸਤੋ ਆਪਣੇ ਧੀਆਂ ਜਿਹੜੀਆਂ ਹੈਗੀਆਂ ਉਹ ਪੁੱਤਰ ਦੇ ਹਿਸਾਬ ਦੇ ਨਾਲ ਇਸ ਵੇਲੇ ਹੁੰਦੀਆਂ ਸਾਰੀਆਂ, ਕਿਉਂ ਕੋਈ ਫਰਕ ਨਹੀਂ ਹੋਣਾ ਚਾਹੀਦਾ। ਤੇ ਮੈਂ ਦੇਖੇ ਕਾਫੀ ਇੰਡੀਆ ਦੇ ਵਿੱਚ ਇਸ ਵੇਲੇ ਵੀ ਚੱਲਦੇ ਹੈਗੇ ਵੀ ਧੀਆਂ ਜੰਮਦੀਆਂ ਮਾਰ ਦਿੰਦੇ ਨੇ, ਪਰ ਇਹ ਜਿਹੜੀ ਚੀਜ਼ ਹੈ ਦੋਸਤੋ ਇਹ ਹੋਣੀ ਨਹੀਂ ਚਾਹੀਦੀ। ਤੇ ਬਾਕੀ ਜਿਹੜੀ ਗੱਲ ਹੈਗੀ ਆ ਦੋਸਤੋ ਆਪਣੇ ਔਰਗਨ ਡੋਨੇਸ਼ਨ ਦੀ, ਹਰੇਕ ਇਨਸਾਨ ਜਿਹੜਾ ਹੈਗਾ ਆ ਉਹਦੇ ਜਦੋਂ ਆਪਣਾ ਪਿਆਰਾ ਚਲੇ ਜਾਂਦਾ ਹੈਗਾ ਇਸ ਵੇਲੇ, ਉਹ ਤੁਸੀਂ ਨੈਕਸਟ ਜਿਹੜੀ ਲਾਈਫ ਹੈਗੀ ਆ ਤੁਸੀਂ ਸੇਵ ਕਰ ਸਕਦੇ ਆ। ਦੇਖੋ ਜੀ, ਸਾਡਾ ਸਾਰਾ ਪਰਿਵਾਰ ਹੀ ਅੱਛਾ ਸੋਚਣ ਵਾਲਾ, ਕਿਸੇ ਦਾ ਬੁਰਾ ਨਹੀਂ ਕਰਨ ਵਾਲਾ। ਮੇਰੇ ਤੋਂ ਵੱਡਾ ਮੇਰਾ ਵੀਰ ਉਹ ਕੀਰਤਨ ਕਰਦਾ ਚਿਮਟਿਆਂ ਦੇ ਨਾਲ। ਸਾਡਾ ਸਾਰਾ ਪਰਿਵਾਰ ਮਿਊਜ਼ਿਕ ਨੂੰ ਪਿਆਰ ਕਰਦਾ, ਕਿਉਂਕਿ ਉਹਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਇੱਕ ਮੈਂ ਹੀ ਪ੍ਰੋਫੈਸ਼ਨਲ ਤੌਰ 'ਤੇ ਨਿਕਲਿਆ ਸੀ ਗਾਇਕੀ ਵੱਲ ਨੂੰ। ਮੇਰੇ ਵੱਡੇ ਭਰਾ ਉਹ ਵੀ ਗਰੀਬੀ 'ਚ ਦੱਬ ਹੋ ਕੇ ਚਲੋ ਮਤਲਬ ਬਾਹਰ ਨਹੀਂ ਆ ਸਕੇ, ਅਤੇ ਚਲੋ ਆਪਣੀਆਂ ਲਾਈਫ ਅੱਛੀ ਜੀਂਦੇ ਆ, ਬਹੁਤ ਅੱਛਾ। ਜਿੰਨਾ ਕੁ ਮੇਰੇ ਕੋਲ ਹੁੰਦਾ ਮੈਂ ਸਾਰਿਆਂ ਦਾ ਸਹਿਯੋਗ ਦਿੰਦਾ। ਅਤੇ ਮੇਨ ਗੱਲ ਇਹੀ ਆ ਜੀ ਭਾਜੀ, ਮੈਂ ਗਾਇਕੀ ਜਿਹੜੀ ਆ ਮੈਂ ਪੈਸਾ ਕਮਾਉਣ ਲਈ ਨਹੀਂ ਗਾ ਰਿਹਾ। ਮੈਂ ਤਾਂ ਓਨਾ ਕੁ ਲੈਂਦਾ ਪੈਸਾ ਜਿੰਨਾ ਕੁ ਮੈਨੂੰ ਜ਼ਰੂਰਤ ਹੈ। ਅਤੇ ਬੰਦੇ ਨੂੰ ਰੱਜ ਨਹੀਂ ਆਉਂਦਾ ਜੀ। ਚੰਗੇ ਜਿਹੜੇ ਕੰਮ ਆ ਉਹ ਤੁਹਾਡੇ ਬੋਲਦੇ ਆ, ਜਾਣਾ ਜਿਹੜਾ ਆਇਆ ਉਹਨੇ ਜਾਣਾ ਜ਼ਰੂਰ ਹੈ ਜੀ। ਮੇਰਾ ਇੱਕ ਗਾਣਾ ਆਉਣਾ ਕਿ ਮੇਰੇ ਨਾਲ ਡਰਾਮੇਬਾਜ਼ੀ ਨਾ ਹੋਵੇ, ਮੰਗਲ ਠੂਰ ਜੀ ਦਾ ਲਿਖਿਆ ਗਾਣਾ। ਬਹੁਤ ਅੱਛੇ ਅੱਛੇ ਆਰਟਿਸਟਾਂ ਨੇ ਮੈਂ ਗੀਤਕਾਰਾਂ ਦੇ ਅੱਗੇ ਆਏ ਆ। ਹਰਵਿੰਦਰ ਔੜਪੁਰੀ ਭਾਜੀ ਸਾਡਾ ਸਤਿਕਾਰਯੋਗ, ਅਲਮਸਤ ਦੇਸਰਪੁਰੀ ਸਾਹਿਬ, ਮੰਗਲ ਭਾਜੀ, ਪੰਜਾਬ ਸਿੰਘ ਕਾਲੋਂ, ਬਿੰਦਰ ਮੈਮੀ, ਤਾਰੀ ਬਨਵਾਲੀਪੁਰੀਆ, ਗਰਮੀਤ ਬਿੱਲੀ ਚੌਵਾਲਾ, ਤਰਸੇਮ ਜਲਾਲਪੁਰੀ ਇਟਲੀ 'ਚ ਬੈਠਾ, ਸੋਢੀ ਲਿੱਤਰਾ ਵਾਲਾ ਸਾਡਾ ਵੀਰ, ਸਾਡਾ ਮਾਮਾ ਜੀ ਹੈ। ਬਹੁਤ ਅੱਛੇ ਅੱਛੇ ਜਿਹੜੇ ਰਾਈਟਰ ਨੇ ਉਹਨਾਂ ਦੇ ਮੈਂ ਗਾਣੇ ਗਾ ਰਿਹਾ। ਇੱਕ ਮੈਂ ਮੰਗਲ ਹਟੂਰ ਜੀ ਸਾਡੇ ਰਾਈਟਰ ਨੇ, ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਭਾਜੀ ਵੀ ਜਾਣਾ ਤਾਂ ਹੈਗਾ ਹੀ ਆ, ਪਰ ਮੇਰੇ ਨਾਲ ਡਰਾਮੇਬਾਜ਼ੀ ਨਾ ਹੋਵੇ। ਜਿਹੜਾ ਤੁਸੀਂ ਮੇਰੇ 'ਤੇ ਕੋਈ ਚੀਜ਼ ਪਾਉਣੀ ਆ, ਘੇ ਪਾਉਣੇ ਤੁਸੀਂ ਜਾਂ ਦਸਾਲਾ ਪਾਉਣਾ ਆ, ਉਹ ਕਿਸੇ ਗਰੀਬ ਦੇ ਕੰਮ ਆ ਜਾਏ। ਮੈਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਅਤੇ ਬਹੁਤੀਆਂ ਚੀਜ਼ਾਂ ਜਿਹੜੀਆਂ ਉਹ ਬੰਦੇ ਨੂੰ ਦੁੱਖ ਦਿੰਦੀਆਂ, ਮੈਂ ਇਹੀ ਚੀਜ਼ਾਂ ਤੋਂ ਮੈਂ ਅੰਦਰੋਂ ਮੈਂ ਇਮੋਸ਼ਨਲ ਹਾਂ ਬਹੁਤ। ਮੈਂ ਉਹ ਗਾਣਾ ਲਿਖਾਇਆ, ਭਾਜੀ ਨੇ ਬਹੁਤ ਅੱਛਾ ਗਾਣਾ ਉਹ ਦਿੱਤਾ ਮੈਨੂੰ। ਜਦ ਮੈਂ ਇਸ ਦੁਨੀਆ ਤੋਂ ਚੱਲਿਆ ਅੱਥਰੂ ਕੋਈ ਬਹਾਇਓ ਨਾ, ਜਦ ਮੈਂ ਇਸ ਦੁਨੀਆ ਤੋਂ ਚੱਲਿਆ ਅੱਥਰੂ ਕੋਈ ਬਹਾਇਓ ਨਾ, ਕਿਸੇ ਮਿਹਨਤੀ ਨੂੰ ਦੇ ਦੇਣਾ ਘਿਓ ਮੇਰੇ ਮੂੰਹ ਲਾਇਓ ਨਾ, ਜੋ ਮੇਰੇ 'ਤੇ ਕੱਪੜਾ ਪਾਉਣਾ ਕਿਸੇ ਲੋੜਮੰਦ ਨੂੰ ਦੇ ਦੇਣਾ, ਦੂਰੇ ਤੀਰੇ ਪਾਦਸ਼ਾਲੇ ਮਿੱਟੀ ਨੂੰ ਸਜਾਇਓ ਨਾ, ਜਦ ਮੈਂ ਇਸ ਦੁਨੀਆ ਤੋਂ ਚੱਲਿਆ ਅੱਥਰੂ ਕੋਈ ਬਹਾਇਓ ਨਾ। ਫਿਰ ਜੇ ਕਿਸੇ ਦਾ ਬੱਚਾ ਮਰਦਾ ਹੈ, ਬਜ਼ੁਰਗ ਮਾਂ ਆ ਜਾਂ ਬਜ਼ੁਰਗ ਪਏ ਆ, ਅਤੇ ਮੈਂ ਦੁਨੀਆ ਨੂੰ ਇਹ ਵੀ ਬੇਨਤੀ ਕਰ ਦੇਵਾਂ ਕਿ ਘੜੀ ਮੁੜੀ ਜਾ ਕੇ ਉਹਨੂੰ ਰਵਾਇਆ ਨਾ ਕਰੋ। ਰੋਣ ਨਾਲ ਉਹ ਤਾਂ ਅੱਗੇ ਹੀ ਦੁਖੀ ਹੈ, ਉਹਨਾਂ ਦਾ ਪੁੱਤ ਜਾਂ ਧੀ ਕੋਈ ਜਵਾਨ ਮਰ ਜਾਂਦਾ, ਬੱਚਾ ਤਾਂ ਜੰਮਦਾ ਹੀ ਨਹੀਂ ਭੁੱਲਦਾ ਕਿਸੇ ਨੂੰ। ਅਤੇ ਮੈਂ ਇਹੀ ਬੇਨਤੀ ਕਰੂੰਗਾ ਵੀ ਕਿਸੇ ਨੂੰ ਜਦੋਂ 2-3 ਮਹੀਨੇ ਲੰਘ ਜਾਂਦੇ ਆ, ਕੁੱਕਰੇ ਪੈ ਜਾਂਦੇ, ਵਿਚਾਰੀ ਦੇ ਨੀਲ ਪੈ ਜਾਂਦੇ, ਮਾਂ ਰੋ ਰੋ ਕੇ, ਬਜ਼ੁਰਗ ਬੁੜਾ ਰੋ ਰੋ ਕੇ, ਬਾਪੂ ਉਹ ਮੰਜੇ 'ਤੇ ਪਿਆ, ਅਤੇ ਉਹਦੇ ਆਹ ਚੀਜ਼ਾਂ ਜਿਹੜੀਆਂ ਨੀਲ ਪੈ ਜਾਂਦੇ, ਇਹਨਾਂ ਨੂੰ ਵਧਾਓ ਨਾ। ਜਦੋਂ ਉਹ ਥੋੜ੍ਹਾ ਚਿਰ ਭੁੱਲਣਾ ਚਾਹੁੰਦਾ ਅਤੇ ਫਿਰ ਆਪਣੇ ਵਰਗਾ ਇੱਕ ਜਾ ਕੇ ਉਹਨੂੰ ਕਹਿ ਦਿੰਦਾ ਬਈ ਤੇਰੇ ਨਾਲ ਤਾਂ ਬਹੁਤ ਧੱਕਾ ਹੋਇਆ, ਉਹ ਫਿਰ ਰੋਣ ਲੱਗ ਜਾਂਦੇ ਨੇ।
ਮੇਰੀ ਬੇਨਤੀ ਹੱਥ ਜੋੜ ਕੇ, ਜਦੋਂ ਕਿਸੇ ਦਾ ਕੋਈ ਧੀ ਪੁੱਤ ਜਾਂਦਾ ਉਹਨੂੰ ਦੁਬਾਰਾ ਨਾ ਕਹੋ, ਉਹਨੂੰ ਕਹੋ ਕੋਈ ਗੱਲ ਨਹੀਂ, ਹੌਸਲਾ ਰੱਖੋ, ਅਸੀਂ ਬੈਠੇ ਤੁਹਾਡੇ ਕੋਲ, ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ, ਜਿਸ ਚੀਜ਼ ਦੀ ਜ਼ਰੂਰਤ ਹੈ ਅਸੀਂ ਤੁਹਾਡੇ ਨਾਲ ਬੈਠੇ ਹਾਂ। ਇਹਦੇ ਵਿੱਚ ਅੰਤਰੇ ਜਿਹੜੇ ਸੀ ਮੈਂ ਉਹਦਾ ਦੱਸਣ ਲੱਗਾ ਸੀ। ਰੱਬ ਕਰਕੇ ਉਹ ਦਿਨ ਨਾ ਆਵੇ ਮਾਪੇ ਤੱਕਣ ਮੋਏ ਬੱਚਿਆਂ ਨੂੰ, ਰੱਬ ਕਰਕੇ ਉਹ ਦਿਨ ਨਾ ਆਵੇ ਮਾਪੇ ਤੱਕਣ ਮੋਏ ਬੱਚਿਆਂ ਨੂੰ, ਫਿਰ ਵੀ ਮਾਂ ਜੇ ਜਿਉਂਦੀ ਰਹਿ ਗਈ ਉਸ ਨੂੰ ਹੋਰ ਰਵਾਇਓ ਨਾ, ਜਦ ਮੈਂ ਇਸ ਦੁਨੀਆ ਤੋਂ ਚੱਲਿਆ ਅਥਰੂ ਕੋਈ ਬਹਾਇਓ ਨਾ, ਕਿਸੇ ਮਿਹਨਤੀ ਨੂੰ ਦੇ ਦੇਣਾ ਘਿਓ ਮੇਰੇ ਮੂੰਹ ਲਾਇਓ ਨਾ। ਇਸ ਦੁਨੀਆ ਵਿੱਚ ਬੰਦੇ ਦੀ ਨਹੀਂ ਕਦਰ ਉਹਦਿਆਂ ਕੰਮਾਂ ਦੀ, ਇਸ ਦੁਨੀਆ ਵਿੱਚ ਬੰਦੇ ਦੀ ਨਹੀਂ ਕਦਰ ਉਹਦਿਆਂ ਕੰਮਾਂ ਦੀ, ਮੌਤ ਮੇਰੀ ਦਾ ਰੌਲਾ ਪਾ ਕੇ ਕਿਸੇ ਦਾ ਕੰਮ ਛਡਵਾਇਓ ਨਾ, ਜਦ ਮੈਂ ਇਸ ਦੁਨੀਆ ਤੋਂ ਚੱਲਿਆ ਅਥਰੂ ਕੋਈ ਬਹਾਇਓ ਨਾ, ਕਿਸੇ ਮਿਹਨਤੀ ਨੂੰ ਦੇ ਦੇਣਾ ਘਿਓ ਮੇਰੇ ਮੂੰਹ ਲਾਇਓ ਨਾ। ਦੇਖੋ ਇਹ ਬਹੁਤ ਇਮੋਸ਼ਨਲ ਚੀਜ਼ਾਂ ਨੇ, ਇਹ ਬੰਦੇ ਨੂੰ ਚੇਤੇ ਰੱਖਣਾ ਚਾਹੀਦਾ। ਇੱਥੇ ਹੀ ਸਭ ਕੁਝ ਰਹਿ ਜਾਣਾ ਆ, ਧਨ ਦੌਲਤ ਜੋ ਵੀ ਹੈਗਾ, ਧੀ ਪੁੱਤ ਦਾ, ਦੁੱਧ ਦਾ, ਪ੍ਰੋਪਰਟੀ ਦਾ, ਪੈਸੇ ਦਾ ਕਦੀ ਮਾਣ ਨਹੀਂ ਕਰਨਾ ਚਾਹੀਦਾ, ਇੱਥੇ ਰਹਿ ਜਾਂਦਾ ਹੈ ਨਾ। ਅਤੇ ਮੇਰਾ ਇੱਕ ਹੋਰ ਗਾਣਾ ਆਉਣਾ, ਜ਼ਮੀਨਾਂ ਦੌਲਤ ਸ਼ੋਹਰਤ ਇਹ ਸਭ ਖੇਡਾਂ ਨੇ ਸੱਜਣਾ, ਜ਼ਮੀਨਾਂ ਦੌਲਤ ਸ਼ੋਹਰਤ ਇਹ ਸਭ ਖੇਡਾਂ ਨੇ ਸੱਜਣਾ, ਕੁਝ ਨਹੀਂ ਜਾਣਾ ਨਾਲ ਕਫਨ ਨੂੰ ਜੇਬਾਂ ਨਹੀਂ ਸੱਜਣਾ। ਮੇਰੇ ਬਹੁਤ ਅੱਛੇ ਗਾਣੇ ਜਿਹੜੇ ਆਉਣ ਵਾਲੇ ਆ, ਗੱਲ ਉੱਥੇ ਹੀ ਲਿਆਉਂਦੇ ਆ ਜੀ, ਟੌਪਿਕ ਬੇਟੀ ਦਾ ਹੀ ਹੈ। ਅਤੇ ਮੇਰਾ ਮਤਲਬ ਇਹੀ ਆ ਵੀ ਹਰ ਬੰਦੇ ਨੂੰ ਇਹੀ ਸੋਚਣਾ, ਜੇ ਮੈਨੂੰ ਤਾਂ, ਮੈਂ ਤਾਂ ਇਹ ਕਈ ਵਾਰੀ ਹੱਸਦਾ ਵੀ ਹੁੰਦਾ ਵੀ ਪ੍ਰਮਾਤਮਾ ਜੇ 5-10 ਕਿਡਨੀਆਂ ਮੈਨੂੰ ਦੇ ਦਿੰਦਾ, ਚੱਲ ਮੈਂ ਤਾਂ ਪ੍ਰਸ਼ਾਦ ਵਾਂਗੂ ਵੰਡਦਾ ਵੀ ਚੱਲ ਕੋਈ ਵੀ ਬੱਚਾ ਦੁਖੀ ਨਾ ਰਹਿੰਦਾ। ਅਤੇ ਚਲੋ ਮੇਰੇ ਕੋਲ ਜੋ ਵੀ ਹੋਇਆ, ਮੈਂ ਇਹ ਨਹੀਂ ਵਾਅਦਾ ਕਰਦਾ ਵੀ ਮੈਂ ਆਪਣੀ ਕਿਡਨੀ ਦਊਂਗਾ ਹੈ ਨਾ, ਮੈਂ ਗਾਂ ਦਊਂਗਾ, ਮੇਰੇ ਮੂੰਹ 'ਚੋਂ ਨਿਕਲ ਗਿਆ ਠੀਕ ਆ, ਪਰ ਮੈਂ ਇਹੋ ਜਿਹਾ ਆ, ਮੈਂ ਚਾਹੁੰਦਾ ਵੀ ਮੇਰੇ ਕੋਲ ਕੁਛ ਚੰਗਾ ਹੋ ਜਾਏ। ਅਤੇ ਬਸ ਇੱਕ ਗੱਲ ਮੈਂ ਸੋਚੀ ਆ ਜ਼ਰੂਰ ਵੀ ਜੇ ਮੈਂ ਇੰਗਲੈਂਡ 'ਚ ਆਉਣਾ ਸ਼ੋਅ ਕਰਨ, ਜੇ ਮੇਰੀ ਇੱਥੇ ਕਿਤੇ ਰੱਬ ਨਾ ਕਰੇ ਡੈਥ ਹੁੰਦੀ ਆ, ਅਤੇ ਇੱਥੇ ਕਿਸੇ ਨੂੰ ਮੇਰੇ ਸਰੀਰ ਦੇ ਵਿੱਚੋਂ ਕੋਈ ਅੰਗ ਚਾਹੀਦਾ, ਅਤੇ ਉਹ ਮੈਂ ਉਹਨਾਂ ਨੂੰ ਡੋਨੇਟ ਕਰਨ ਲਈ ਰੈਡੀ ਹਾਂ। ਜਿੰਦੇ ਜੀ ਮੈਂ ਕਹਿ ਨਹੀਂ ਸਕਦਾ ਕਿਉਂਕਿ ਮੇਰੀ ਆਪਣੀ ਫੈਮਿਲੀ ਆ। ਜੇ ਮੈਂ ਇੰਡੀਆ 'ਚ ਮੇਰੀ ਡੈਥ ਹੁੰਦੀ ਆ ਤਾਂ ਮੈਂ ਉੱਥੇ ਇੰਡੀਆ ਵਾਲਿਆਂ ਦੀ ਜਾਨ ਬਚਾਊਂਗਾ। ਜੇ ਮੇਰੇ ਕੋਈ ਵੀ ਪਾਰਟ ਕਿਸੇ ਕੰਮ ਆਉਂਦਾ ਅਤੇ ਜਾਣਾ ਹੀ ਆ, ਸੜ ਕੇ ਸਵਾਹ ਹੋਣਾ। ਅਤੇ ਜੇ ਅੱਖਾਂ ਜਾਂ ਕੋਈ ਵੀ ਚੀਜ਼ ਆ, ਜੇ ਉਹ ਤੁਸੀਂ ਦਾਨ ਕਰ ਦਿਓ ਤਾਂ ਬਹੁਤ ਅੱਛਾ ਆ। ਮੈਂ ਕਹਿੰਦਾ ਨਹੀਂ ਮੈਂ ਕਰਨ ਵਾਲਾ ਹਾਂ, ਮੈਂ ਇਮੋਸ਼ਨਲ ਆ, ਮੈਂ ਦੁਨੀਆ ਦੇਖ ਲਈ ਆ ਬਹੁਤ ਕੁਛ, ਕਿਉਂਕਿ ਸਭ ਤੋਂ ਜ਼ਿਆਦਾ ਝੂਠ ਚੱਲ ਰਿਹਾ। ਕੋਈ ਵੀ ਰਿਸ਼ਤਾ ਤੁਹਾਡਾ ਮਜ਼ਬੂਤ ਨਹੀਂ ਹੈਗਾ, ਝੂਠ ਤੋਂ ਸਵੇਰ ਤੋਂ ਝੂਠ ਸ਼ੁਰੂ ਹੁੰਦਾ। ਸੱਚ ਕੋਹਾਂ ਦੂਰ ਪਿਆ, ਸੱਚ ਹਲੇ ਜੁੱਤੀ ਪਾਉਂਦਾ ਹੁੰਦਾ। ਮੰਗਲ ਭਾਜੀ ਕਹਿੰਦਾ ਹੁੰਦਾ, ਸੱਚ ਹਜੇ ਜੁੱਤੀ ਪਾਉਂਦਾ ਹੁੰਦਾ ਅਤੇ ਝੂਠ ਸਾਰੀ ਦੁਨੀਆ ਘੁੰਮ ਕੇ ਆ ਜਾਂਦਾ। ਠੀਕ ਆ ਜੀ। ਅਤੇ ਝੂਠ 'ਤੇ ਦੁਨੀਆ ਜੀਦੀ। ਅੱਜ ਦੋਸਤ ਮਿੱਤਰ ਜਿਹੜੇ ਮੈਨੂੰ ਇੱਥੇ ਤੱਕ ਲਿਆਉਂਦੇ ਨੇ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇ ਵੀ, ਲੰਬੀਆਂ ਉਮਰਾਂ ਕਰਨ। ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਜਿਹੜੇ ਮੇਰੇ ਨਾਲੋਂ ਕਈ ਟੁੱਟੇ ਵੀ ਆ, ਪਰ ਮੈਨੂੰ ਪਤਾ ਹੀ ਨਹੀਂ ਕਿਉਂ ਟੁੱਟੇ ਆ, ਮੈਂ ਟੁੱਟਣ ਦਿੰਦਾ ਨਹੀਂ। ਅਤੇ ਚਲੋ ਉਹਨਾਂ ਦੀ ਮੌਜ ਹੈ। ਜਿਹੜੇ ਮੇਰੇ ਨਾਲ ਆ ਉਹ ਵੀ, ਉਹਨਾਂ ਲਈ ਵੀ ਅਰਦਾਸ ਕਰਦਾ ਵੀ ਹੋਰ ਯਾਰ ਦੋਸਤ ਮਿੱਤਰ ਜੁੜਨੇ ਚਾਹੀਦੇ ਆ। ਮੈਨੂੰ ਕੋਈ ਲਾਲਚ ਨਹੀਂ ਕਿਸੇ ਤੋਂ। ਧੋਖਾ ਕਰਨਾ ਉਹ ਇੱਕ ਬਲੱਡ 'ਚ ਹੁੰਦਾ। ਜੇ ਕਿਸੇ ਨਾ ਕਿਸੇ ਨੇ ਧੋਖਾ ਕਰਨਾ, ਉਹ ਕਿਸੇ ਦੇ ਬਲੱਡ 'ਚ ਹੁੰਦਾ ਵੀ ਧੋਖਾ ਕਰਨਾ ਹੀ ਹੈ, ਇਹਦੇ ਲਿਖਿਆ ਹੀ ਹੈ ਮੈਨੇ ਧੋਖਾ ਹੀ ਕਰਨਾ। ਇਹੋ ਜਿਹੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ, ਪਰਖਣੇ ਚਾਹੀਦੇ ਆ ਯਾਰ ਦੋਸਤ। ਐਵੇਂ ਹੀ ਨਹੀਂ ਕਿਸੇ 'ਤੇ ਵਿਸ਼ਵਾਸ ਕਰਕੇ ਅਤੇ ਝੱਟ ਹਾਮੀ ਭਰ ਦੇਣੀ ਚਾਹੀਦੀ। ਸੋ ਇਹ ਗਾਣਾ ਕੰਪਲੀਟ ਹੋ ਚੁੱਕਾ ਜੀ, ਬੇਟੀ ਲਈ ਜਿਹੜਾ ਮੈਂ ਗਾਇਆ, ਅਤੇ ਵੀਡੀਓ ਵੀ ਹੋ ਚੁੱਕੀ। ਵੀਡੀਓ ਸਿਮਰ ਪਾਂਗਲੀ ਨੇ ਕੀਤੀ, ਸੁਨੀਲ ਕਲਿਆਣ ਨੇ ਮਿਊਜ਼ਿਕ ਕੀਤਾ, ਅਤੇ ਇਹ ਜਲਦੀ ਰੂਬਰੂ ਹੋਊਗਾ। ਮੈਨੂੰ ਉਮੀਦ ਆ ਵੀ ਤੁਸੀਂ ਇਹ ਇੰਟਰਵਿਊ ਸੁਣ ਕੇ ਇਸ ਗਾਣੇ ਨੂੰ ਇੰਜੋਏ ਕਰੋਗੇ। ਇਹ ਇੱਕ ਬੇਟੀ ਲਈ ਨੇ, ਸਾਰੀਆਂ ਧੀਆਂ ਲਈ ਹੈ, ਕਿਉਂਕਿ ਮੇਰੀ ਆਪਣੀ ਦਿਲੋਂ ਖੁਆਇਸ਼ ਹੈ। ਅਤੇ ਵੀ ਜਿਹੜਾ ਬੱਚਾ ਦੁੱਖਾਂ 'ਚੋਂ ਲੰਘ ਕੇ ਜੇ ਖੁਸ਼ ਹੁੰਦਾ, ਅਤੇ ਉਹਨੂੰ ਤੁਸੀਂ ਹੋਰ ਖੁਸ਼ ਰੱਖੋ। ਬੱਚੀਆਂ ਜਿਹੜੀਆਂ ਬੱਚੀਆਂ ਨਾਲ ਧੱਕਾ ਹੋ ਰਿਹਾ, ਭਰੂਣ ਹੱਤਿਆ ਹੁੰਦੀ ਹੈ, ਉਹ ਵੀ ਇੱਕ ਮਾਂ ਆ। ਉਹਨੇ ਵੀ ਭੈਣ ਬਣਨਾ, ਭਾਬੀ ਬਣਨਾ, ਸਾਰੇ ਰਿਸ਼ਤੇ ਉਹਨੇ ਨਿਭਾਉਣੇ ਆ। ਸਭ ਤੋਂ ਵੱਡਾ ਲੇਡੀ ਦਾ ਰੂਪ ਹੈ, ਜਿਹਦੇ ਵਿੱਚੋਂ ਮਾਂ ਨੂੰ ਵੀ ਦੇਖਦੇ ਆਪਾਂ, ਧੀ ਨੂੰ ਵੀ ਦੇਖਦੇ ਆ। ਇਹ ਭਰੂਣ ਹੱਤਿਆ ਜਿਹੜੀ ਇਹ ਬੰਦ ਹੋ ਜਾਣੀ ਚਾਹੀਦੀ। ਇੱਕ ਮੈਂ ਗਾਣਾ ਆਉਣਾ ਮੇਰਾ ਧੀਆਂ ਦਾ, ਬਹੁਤ ਅੱਛਾ ਹੈ ਜੀ। ਸੁਖਵੀਰ ਸੁੱਖ ਨੇ ਲਿਖਿਆ ਉਹ ਧੀਆਂ ਦਾ, ਅਤੇ ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਸ਼ਾਇਦ ਕਾਫੀ ਦੇਰ ਹੋ ਗਈ ਮੈਂ ਗਾਏ ਨੂੰ। ਅਤੇ ਮੈਂ ਬੇਟੀਆਂ ਲਈ ਗਾਣਾ ਜ਼ਰੂਰ ਲਿਖਾਇਆ, ਇੱਕ ਲੋਹੜੀ ਵਾਸਤੇ ਵੀ। ਲੋਹੜੀ ਦਾ ਗਾਣਾ ਨਹੀਂ ਕਿਸੇ ਨੂੰ ਲੱਭਦਾ ਛੇਤੀ, ਮੈਂ ਲੋਹੜੀ ਦਾ ਵੀ ਉਹ ਗਾਣਾ ਇੱਕ ਤਿਆਰ ਕੀਤਾ। ਮੈਂ ਸਾਰੀਆਂ ਕੁੜੀਆਂ ਲਈ ਕੋਮਨ ਇੱਕ ਗਾਣਾ ਲਿਖਵਾਇਆ ਸੁਖਵੀਰ ਸੁੱਖ ਤੋਂ। ਇਹ ਗੀਤ ਉਸ ਧੀ ਦੇ ਨਾਂ, ਇਹ ਗੀਤ ਉਸ ਧੀ ਦੇ ਨਾਂ, ਹੋਰ ਕਰਾਂ ਮੈਂ ਕੀ ਦੇਣਾ। ਇਹ ਗੀਤ ਉਸ ਧੀ ਦੇ ਨਾਂ, ਹੋਰ ਕਰਾਂ ਮੈਂ ਕੀ ਦੇਣਾ। ਜਿਹੜੀ ਕੁੱਖ ਵਿੱਚ ਕਤਲ ਹੋਈ, ਜਿਹਨੇ ਦੁਨੀਆ ਵੇਖੀ ਨਾ। ਇਹ ਗੀਤ ਉਸ ਧੀ ਦੇ ਨਾਂ, ਇਹ ਗੀਤ ਉਸ ਧੀ ਦੇ ਨਾਂ। ਸੋ ਮੈਂ ਬੇਟੀਆਂ ਨੂੰ ਬਹੁਤ ਪਿਆਰ ਕਰਦਾ, ਅਤੇ ਇਸੇ ਕਰਕੇ
ਵੀ ਮੈਂ ਇਹ ਗਾਣਾ ਗਾਇਆ, ਬਸ ਇਹਨੂੰ ਤੁਸੀਂ ਪਿਆਰ ਦੇ ਦਿਓ ਤੇ ਮੈਂ ਸਮਝੂਗਾ ਕਿ ਮੇਰੀ ਮਿਹਨਤ ਜਿਹੜੀ ਸਫਲ ਹੋ ਗਈ। ਮੈਂ ਕੋਈ ਗਾਣੇ ਨੂੰ ਹਿੱਟ ਕਰਨ ਨਹੀਂ ਆਇਆ, ਸਿਰਫ ਮੈਂ ਇੱਕ ਗੱਲ ਕਰਨ ਲਾਇਆ ਵੀ ਮਿਕ ਸਾਹਿਬ ਦਾ, ਰਵੀ ਹੋਣਾ ਦਾ, ਸਾਰਿਆਂ ਦਾ, ਸਾਡੇ ਭਾਜੀ, ਤੇ ਇਹ ਜਿਹੜੇ ਜਿਹੜੇ ਵੀ ਲੋਕ ਦੁੱਖਾਂ ਤੋਂ ਪੀੜਤ ਨੇ ਉਹਨਾਂ ਲਈ ਮੇਰੇ ਕੋਲੋਂ ਜੋ ਹੋ ਸਕਿਆ ਮੈਂ ਨਾਲ ਖੜ ਸਕਦਾ। ਮੈਂ ਚੈਰਿਟੀ ਸ਼ੋਅ ਕਰ ਸਕਦਾ ਵੀ ਜਿੱਥੇ ਖੜੇ ਕਰਦੇ। ਧੰਨਵਾਦ ਆ ਮੇਰੇ ਪ੍ਰਮੋਟਰ ਗੁਰਪ੍ਰੀਤ E3 UK ਵਾਲੇ, ਜਿਨ੍ਹਾਂ ਨੇ, ਜਿਹੜੇ ਮੈਨੂੰ ਕਦੀ ਰੋਕਦੇ ਨਹੀਂ ਚੈਰਿਟੀ ਸ਼ੋਅ ਤੋਂ, ਨਹੀਂ ਤਾਂ ਉਹ ਸਾਰਿਆਂ ਨੂੰ ਰੋਕਦੇ ਹੁੰਦੇ ਆ ਵੀ ਚੈਰਿਟੀ ਸ਼ੋਅ ਕਰੋ ਪਰ ਉੱਥੇ ਕਰੋ ਜਿੱਥੇ ਬਣਦਾ। ਕਈ ਲੋਕ ਪੈਸੇ ਖਾਂਦੇ ਆ ਆਪਣੀਆਂ ਰਜਿਸਟਰਡ ਕਰਕੇ, ਗੌਰਮੈਂਟ ਤੋਂ ਪੈਸੇ ਲੈ ਲੈਣ, ਇੱਧਰ ਦੇ ਨੇ ਬਣਨਾ 10,000 ਪਾਉਂਡ ਆ ਤੇ ਜਾਣਾ ਉੱਥੇ 2,000 ਪਾਉਂਡ ਆ। ਮੈਂ ਉਹਦੇ ਬਿਲਕੁਲ ਬਰਖਲਾਫ ਹੈ ਅਤੇ ਮੈਂ ਉਹਨਾਂ ਨਾਲ ਪੁੰਨਦਾਨ ਕਰੂੰਗਾ ਜੇ ਮੇਰੀਆਂ ਬੱਚੀਆਂ ਲਈ, ਛੋਟੀਆਂ ਲਈ ਜਾਂ ਕੁਛ ਅੱਛੇ ਕੰਮ ਲਈ ਹੋ ਸਕਦਾ ਤਾਂ ਮੈਂ ਉਹਦੇ ਲਈ ਆਪਦਾ ਪ੍ਰੋਗਰਾਮ ਫ੍ਰੀ ਕਰਨ ਲਈ ਤਿਆਰ ਹਾਂ। ਵੈਸੇ ਵੀ ਮੈਂ ਮੇਰੀ ਆਪਣੇ ਦਿਲ ਦੀ ਖੁਸ਼ੀ ਲਈ, ਮੈਂ ਆਪਣੇ ਪਰਿਵਾਰ ਦੀ ਖੁਸ਼ੀ ਲਈ ਮੈਂ ਕੁਛ ਕਰਦਾ ਰਹਿੰਦਾ ਕਿ ਜੇ ਮੇਰੇ 10 ਪ੍ਰੋਗਰਾਮ ਜਾਂ ਇੰਗਲੈਂਡ 'ਚ ਇਕੱਠੇ ਹੁੰਦੇ ਆ, 11ਵਾਂ ਪ੍ਰੋਗਰਾਮ ਮੈਂ ਉਹ ਚੈਰਿਟੀ ਲਈ ਰੱਖ ਲੈਣਾ, ਜਾਂ ਮੈਂ ਕਿਸੇ ਕੁੜੀ ਦਾ ਵਿਆਹ ਕਰਦਾ ਅਤੇ ਜਾਂ ਮੈਂ ਫਿਰ ਬੱਚਿਆਂ ਨੂੰ ਕਿਤਾਬਾਂ ਲੈ ਕੇ ਦੇਣੀਆਂ, ਜਾਂ ਕੋਈ ਜਿੱਥੇ ਕੋਈ ਪਾਣੀ ਹੈ ਨਹੀਂ ਗਾ ਉੱਥੇ ਨਲਕਾ ਲਵਾਉਣਾ। ਇੱਦਾਂ ਦੀਆਂ ਚੀਜ਼ਾਂ ਮੈਂ ਕਰਦਾ। ਮੈਂ ਇੰਡੀਆ ਦੇ ਵਿੱਚ ਵੀ ਜੇ 11ਵਾਂ ਪ੍ਰੋਗਰਾਮ ਆ ਉਹ ਵੀ ਮੈਂ ਇੱਦਾਂ ਹੀ ਰੱਖਦਾ ਜੀ। ਤਾਂ ਇੱਥੇ ਵੀ ਜੇ 11ਵਾਂ ਪ੍ਰੋਗਰਾਮ ਤੁਹਾਡੀ ਬਦੌਲਤ ਜਦੋਂ ਜੇ 11 ਪ੍ਰੋਗਰਾਮ ਹੁੰਦੇ ਆ ਅਤੇ ਇੱਥੇ ਵੀ ਮੈਂ ਉਹ ਜਿਹੜੀ ਵੀ ਚੈਰਿਟੀ ਕੋਈ ਮੰਗ ਸਕਦੀ ਆ, ਉਹ 2,000 ਪਾਉਂਡ ਹੋਵੇ, ਉਹ 4,000 ਹੋਵੇ, ਖਰਚਾ ਕੱਢ ਕੇ ਉਹ ਸਾਰਾ ਆਪਾਂ ਦੇ ਸਕਦੇ। ਲਓ ਜੀ ਦੋਸਤੋ, ਲੈਂਬਰ ਹੁਸੈਨਪੁਰੇ ਦੀ ਅਨੀਤਾ ਸੰਧੂ ਤੇ ਨਟਾਸ਼ਾ ਦੀ ਇਹ ਕਹਾਣੀ ਹੈ ਅਤੇ ਇਸ ਲੈਂਬਰ ਹੁਸੈਨਪੁਰੀ 101% ਇਸ ਚੀਜ਼ ਦੇ ਵਿੱਚ ਬਿਆਨ ਹੈਗੇ ਆ। ਅਤੇ ਆਪਣੇ ਮੀਡੀਆ ਟੇਕ 1 ਦਾ ਚੈਂਚਲ ਸਾਹਿਬ ਵੀ ਨਾਲ ਹੀ ਹੈਗਾ, ਵੀਡੀਓ ਖਿੱਚ ਰਹੇ ਇਸ ਵੇਲੇ, ਸੋ ਮੈਂ ਉਹਨਾਂ ਨੂੰ ਇੱਥੇ ਮੰਗਾ ਸਕਾਂ 1 ਮਿੰਟ ਵਾਸਤੇ। ਚੈਂਚਲ ਸਾਹਿਬ ਤੁਸੀਂ ਆਇਓ ਇੱਧਰ। ਜੀ ਹਾਂ ਦੋਸਤੋ, ਇਹ ਸਾਡੇ ਵੀਰ ਚੈਂਚਲ ਸਾਹਿਬ, ਵੀ ਤੁਸੀਂ ਕਿੱਦਾਂ ਇਨਵੋਲਵਮੈਂਟ ਇਸ ਪ੍ਰੋਜੈਕਟ ਦੇ ਵਿੱਚ ਹੋਇਆ ਹੈਗੀ? ਦੇਖੋ ਜੀ, ਅਨੀਤਾ ਦਾ ਫੋਨ ਆਇਆ ਸੀਗਾ, ਉਹਨਾਂ ਨੇ ਕਿਹਾ ਸੀ ਆਹ ਅਸੀਂ ਕਰ ਰਹੇ ਹੈਗੇ ਆ, ਅਤੇ ਮੈਂ ਕਿਹਾ ਬਹੁਤ ਗੁੱਡ ਆਈਡੀਆ ਹੈਗਾ। ਅਤੇ ਜੋ ਲੈਂਬਰ ਹੋਣੀ ਜੀ ਕਰ ਰਹੇ ਨੇ, ਅਨੀਤਾ ਜੀ ਕਰ ਰਹੇ ਨੇ, ਜੋ ਵੀ ਜਿਹੜੇ ਵੀ ਸਾਥ ਦੇ ਰਹੇ ਆ ਆਪਣਾ, ਬਹੁਤ ਅੱਛਾ ਕਰ ਰਹੇ ਆ। That is of course Media Tech One, and also Ravi's here as well in with the project. ਮੈਂ ਤਾਂ ਇਹੀ ਕਹਾਂਗਾ ਮੇਰੀ ਵੱਲੋਂ ਜਿੱਥੇ ਵੀ ਸੇਵਾ ਹੋ ਸਕਦੀ ਹੈ ਕਿਸੇ ਦੀ ਵੀ, ਇਟ ਡਜ਼ਨਟ ਮੈਟਰ ਆਪਾਂ ਜਾਣਦੇ ਹਾਂ ਚਾਹੇ ਨਹੀਂ ਜਾਣਦੇ, ਲੈਂਬਰ ਸਾਹਿਬ ਵੀ ਇੱਥੇ ਹੈਗਾ ਆ। ਜਿੱਥੇ ਤਾਂ ਅਸੀਂ ਮਦਦ ਕਰ ਸਕਦੇ ਹਾਂ ਦੋਸਤੋ ਉੱਥੇ ਤਾਂ ਅਸੀਂ ਕਰਾਂਗੇ। ਅਤੇ ਜਿਸ ਤਰ੍ਹਾਂ ਤੁਸੀਂ ਕਰਨ ਲੱਗੇ ਹੈਗੇ ਆ ਮੇਰੇ ਵੀਰ, ਬਹੁਤ ਵਧੀਆ ਹੈਗਾ। ਥੈਂਕ ਯੂ, ਗੋਡ ਬਲੈਸ ਯੂ। ਅਤੇ ਆਪਣੀ ਲਾਸਟ ਜਿਹੜੀ ਗੱਲ ਹੈਗੀ ਆ, ਤੁਸੀਂ ਗੀਤ ਕੱਢਿਆ ਹੈਗਾ ਅਤੇ ਉਹਦੇ 2 ਕਲੱਬਸ ਤੁਸੀਂ ਗਾ ਸਕਦੇ ਆ। ਮੈਨੂੰ ਪਤਾ ਇਮੋਸ਼ਨਲ ਹੈਗੀ ਗੱਲ, ਜੇ ਮੈਂ ਉਹ ਲੀਕ ਆਊਟ ਨਹੀਂ ਕਰ ਸਕਦਾ ਕਿਉਂਕਿ ਉਹ ਗਾਣਾ ਮੈਂ ਇਹੀ ਚਾਹੂੰਗਾ ਵੀ ਸਭ ਤੋਂ ਪਹਿਲਾਂ ਉਹ ਨਤਾਸ਼ਾ ਜਿਹਦੇ ਲਈ ਗਾਇਆ ਉਹ ਬੇਟੀ ਸੁਣ ਲਵੇ, ਸਾਰੀ ਦੁਨੀਆ ਦੇ ਜਿੰਨੀਆਂ ਬੇਟੀਆਂ ਆਪਣੀਆਂ ਉਹ ਸੁਣ ਲੈਣ ਅਤੇ ਮੈਨੂੰ ਬੈਸਟ ਵਿਸ਼ੇਜ ਦੱਸਣ। ਜੇ ਮੇਰੇ ਕੋਲ ਕੋਈ ਗਲਤੀ ਹੋ ਗਈ ਤਾਂ ਦੁਬਾਰਾ ਕੋਈ ਹੋਰ ਗਾਣਾ ਗਾ ਕੇ ਆਪਾਂ ਉਹ ਕਮੀ ਉਹਦੀ ਦੂਰ ਕਰਾਂਗੇ। ਅਤੇ ਬਾਕੀ ਮੀਡੀਆ ਟੇਕ 1 ਦਾ ਮੈਂ ਬਹੁਤ ਬਹੁਤ ਥੈਂਕਸ ਕਰਦਾ, ਚੈਂਚਲ ਭਾਜੀ, ਰਵੀ ਸਾਹਿਬ, ਇਹ ਸਾਡਾ ਪਿਆਰਾ ਜਿਹਾ ਵੀਰ ਹੈ, ਇਹਨੇ ਬਹੁਤ ਸਾਡੀ ਹੈਲਪ ਕੀਤੀ ਹੈ। ਪਰਮਾਤਮਾ ਇਹਨੂੰ ਲੰਬੀਆਂ ਉਮਰਾਂ ਦੇਵੇ ਅਤੇ ਹਮੇਸ਼ਾ ਮੈਂ ਨਾਲ ਆ ਜੀ। ਬਾਕੀ ਚੈਰਿਟੀ ਵੀ ਬਹੁਤ ਤਰ੍ਹਾਂ ਦੀ ਆ ਜੀ, ਮੈਂ ਉਹਨਾਂ ਦੇ ਨਾਲ ਮੈਂ ਸਾਥ ਦਊਂਗਾ ਜਿਹੜੇ ਮੈਂ ਸ਼ੋਅ ਕਰਕੇ ਹੀ ਕਰ ਸਕਦਾ ਜੀ। ਸ਼ੋਅ ਕਰਕੇ ਆਪਾਂ ਉਹ ਪੈਸਾ ਹੀ ਕਰ ਸਕਦਾ। ਜੇ ਮੈਂ ਕਹਾਂ ਵੀ ਮੈਂ ਦੁਬਾਰਾ ਆਹ ਕੰਮ ਕਰਾਂ ਉਹ ਮੇਰੇ ਕੋਲ ਵੀ ਟਾਈਮ ਨਹੀਂ ਹੈਗਾ, ਮੈਂ ਵੀ ਪ੍ਰੋਗਰਾਮ ਕਰਨੇ ਆ। ਬਸ ਇਹ ਵੀ ਤੁਸੀਂ ਸਾਰੇ ਜਿੰਨੇ ਵੀ ਦੋਸਤ ਮਤਲਬ ਦੇਸ਼ ਵਿਦੇਸ਼ 'ਚ ਬੈਠੇ ਇਸ ਇੰਟਰਵਿਊ ਨੂੰ ਦੇਖਦੇ ਆ, ਅਰਦਾਸ ਕਰਿਆ ਕਰੋ ਜੇ ਕੋਈ ਚੰਗਾ ਕਰਦਾ ਤਾਂ ਉਹਦੇ ਲਈ ਅਰਦਾਸ ਕਰਿਆ ਕਰੋ ਕਿ ਉਹ ਹੋਰ ਚੰਗੇ ਸਾਲ ਜ਼ਿੰਦਗੀ ਦੇ ਉਹ ਕੱਢ ਦੇਵੇ ਤਾਂ ਕਿ ਹੋਰ ਸਾਡੇ ਭਲੇ ਹੋ ਸਕਣ। ਅਤੇ ਉਸ ਚੈਰਿਟੀ ਲਈ ਮੈਂ ਕਰਨਾ ਚਾਹੁੰਦਾ ਵੀ ਉਹਦੇ ਵਿੱਚ ਝੂਠ ਨਾ ਹੋਵੇ। ਜਿਨ੍ਹਾਂ ਨਾਲ ਆਪਾਂ ਜੁੜੇ ਆ ਜਾਂ ਕੁਛ ਵੀ ਮੈਂ ਕੋਈ ਸਾਈਨ ਨਹੀਂ ਕੀਤੇ ਹੋਏ ਵੀ ਮੈਂ ਜੁੜਿਆ, ਪਰ ਜਿਹੜਾ ਕੋਈ ਚੰਗਾ ਕਰਦਾ ਮੈਂ ਉੱਥੇ ਖਾਣ ਲਈ ਰੈਡੀ ਆ। ਪਰ ਮੈਂ ਉਹਦੇ ਜਦੋਂ ਛਾਣਬੀਣ ਹੋਊਗੀ ਜੇ ਉਹ ਨਹੀਂ ਸਹੀ ਹੈਗੇ ਤਾਂ ਮੈਂ ਉਦੋਂ ਹੀ ਪਿੱਛੇ ਹਟ ਸਕਦਾ। ਮੈਨੂੰ ਕੋਈ ਜ਼ਰੂਰਤ ਨਹੀਂ, ਮੈਂ ਉਹਨਾਂ ਦੇ ਮਗਰ ਖੜੂੰਗਾ। ਜਿਹੜਾ ਪੈਸਾ ਦਿੱਤਾ ਉਹ ਸਹੀ ਟਿਕਾਣੇ 'ਤੇ ਜਾਵੇ, ਫਿਰ ਮੈਂ ਉਹਨਾਂ ਦੇ ਨਾਲ ਹਾਂ। ਅਤੇ ਮੈਂ ਗਾ ਕੇ ਹੀ ਦੋਸਤੋ ਸੇਵਾ ਕਰ ਸਕਦਾ ਵੀ ਪ੍ਰੋਗਰਾਮ ਦੇ ਜਿੰਨੇ ਪੈਸੇ ਬਚੇ ਮੈਂ ਉਹ ਦੇ ਸਕਦਾ, ਇੰਨਾ ਹੀ ਮੈਂ ਕਰ ਸਕਦਾ। ਮੈਂ ਧੰਨਵਾਦੀ ਹਾਂ ਗੁਰਪ੍ਰੀਤ ਭਾਜੀ ਸਾਡਾ E3 UK ਵਾਲਾ, ਜਿਨ੍ਹਾਂ ਨੇ ਮੈਨੂੰ ਕਦੇ ਰੋਕਿਆ ਨਹੀਂ। ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ। ਅਤੇ ਗਾਣੇ ਤਾਂ ਚਲੋ ਚੱਲੀ ਜਾਂਦੇ ਆ ਜੀ, ਵੀ ਲੋਕ ਦੇਖਦੇ ਆ, ਪਿਆਰ ਕਰਦੇ ਆ। ਹੋ ਸਕਦਾ ਮੇਰੇ ਕੋਲੋਂ ਕੋਈ ਗਲਤੀਆਂ ਵੀ ਹੋਈਆਂ ਹੋਣ, ਪਰ ਮੈਂ ਗਾਉਣ ਦਾ ਮੇਰਾ ਕੋਈ ਸ਼ੌਂਕ ਨਹੀਂ ਹੈਗਾ। ਮੈਂ ਅੰਦਰੋਂ ਮੈਂ ਬਹੁਤ ਪਰਿਵਾਰ ਲਈ ਸੋਚਦਾ, ਦੋਸਤਾਂ ਮਿੱਤਰਾਂ ਲਈ ਸੋਚਦਾ ਵੀ ਆਹ ਕਿਉਂ ਹੋ ਰਿਹਾ, ਉਹ ਕਿਉਂ ਹੋ ਰਿਹਾ। ਅਤੇ ਗਾਇਕੀ ਵੀ ਹੈ, ਪੈਸੇ ਦੀ ਜ਼ਰੂਰਤ ਵੀ ਹੈਗੀ ਆ ਅਤੇ ਨਹੀਂ ਵੀ ਹੈਗੀ। ਪੈਸਾ ਤਾਂ ਹੁਣ ਪੀਰ ਬਣ ਚੁੱਕਾ ਜੀ, ਕਿਉਂਕਿ ਪੈਸੇ ਤੋਂ ਬਗੈਰ ਜ਼ਿੰਦਗੀ ਚੱਲਦੀ ਨਹੀਂ ਹੈਗੀ।
ਤੇ ਮੈਂ ਕੋਸ਼ਿਸ਼ ਇਹੀ ਕਰਦਾ ਵੀ ਬਹੁਤ ਕੁਛ ਚੰਗਾ ਹੋ ਜਾਏ ਬਸ। ਜੇ ਮੈਂ ਦੁਨੀਆ ਤੋਂ ਜਾਵਾਂ ਤਾਂ ਮੇਰੇ ਮਗਰ ਚੰਗੀ ਆਵਾਜ਼ ਆ ਜਾਏ ਵੀ ਯਾਰ ਇਹ ਦੁਨੀਆ ਤੋਂ ਕੋਈ ਚੰਗਾ ਬੰਦਾ ਗਿਆ। ਬਸ ਇਹੀ ਹਰ ਇੱਕ ਬੰਦਾ ਇਹੀ ਸੋਚਦਾ ਜੀ ਵੀ ਮੇਰੇ ਮਗਰ ਕੋਈ ਚੰਗੇ ਲੋਕ ਹੋਣ, ਹੈ ਨਾ। ਤੇ ਮੈਂ ਇੱਕ ਸ਼ੇਰ ਬੋਲਦਾ ਹੁੰਦਾ ਜੀ, ਸੁਖਵੀਰ ਸੁੱਖ ਮੇਰਾ ਵੀਰ, ਉਹਦਾ ਹੁਕਮਾਂ ਦੀ ਤਾਮੀਲ ਹਾ ਕਰਦਾ, ਹੁਕਮਾਂ ਦੀ ਤਾਮੀਲ ਹਾ ਕਰਦਾ ਆਪਣਾ ਫਰਜ਼ ਨਿਭਾਉਂਦਾ ਹਾਂ, ਹੁਕਮਾਂ ਦੀ ਤਾਮੀਲ ਹਾ ਕਰਦਾ ਆਪਣਾ ਫਰਜ਼ ਨਿਭਾਉਂਦਾ ਹਾਂ, ਜੋ ਵੀ ਮੇਰੀ ਰੂਹ ਦੇ ਅੰਦਰ ਕਾਗਜ਼ ਉੱਤੇ ਬਹਿੰਦਾ ਹਾਂ। ਲੱਖਾਂ ਹੀ ਫਨਕਾਰ ਨੇ ਜੱਗ ਤੇ ਮੈਂ ਕਿਸ ਗਿਣਤੀ ਆਉਂਦਾ ਹਾਂ, ਮੈਂ ਤੇ ਯਾਰ ਮਨਾਉਂਦਾ ਫਿਰਦਾ ਲੋਕ ਕਹਿਣ ਮੈਂ ਗਾਉਂਦਾ ਹਾਂ, ਲੋਕ ਕਹਿਣ ਮੈਂ ਗਾਉਂਦਾ ਹਾਂ। ਵੱਡੇ ਛੋਟੇ ਦਾ ਸਤਿਕਾਰ ਜਿਸ ਬੰਦੇ ਨੂੰ ਆ ਜਾਂਦਾ, ਸੱਚ ਬੋਲਣਾ ਆ ਜਾਂਦਾ, ਤੇ ਉਹ ਦੀਨ ਦੁਨੀਆ ਤੇ ਬਹੁਤ ਉੱਚਾ ਉੱਠ ਜਾਂਦਾ, ਉਹਨੂੰ ਸਾਰੇ ਪਿਆਰ ਕਰਨ ਲੱਗ ਜਾਂਦੇ ਆ। ਇਹੋ ਜਿਹਾ ਝੂਠ ਨਹੀਂ ਬੋਲਣਾ ਚਾਹੀਦਾ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਕੁਛ ਹੱਦ ਤੱਕ ਠੀਕ ਆ ਵੀ ਜੇ ਕਿਸੇ ਦਾ ਨੁਕਸਾਨ ਨਹੀਂ ਹੁੰਦਾ ਤੇ ਉਹ ਝੂਠ ਚੱਲਦਾ ਉਹਨਾਂ ਕੁ, ਵੀ ਕਿਸੇ ਦਾ ਨੁਕਸਾਨ ਹੋ ਜਾ ਉਹ ਝੂਠ ਨਹੀਂ ਬਿਲਕੁਲ ਚਾਹੀਦਾ। ਵੱਡੇ ਛੋਟੇ ਦਾ ਸਤਿਕਾਰ ਬਹੁਤ ਜ਼ਰੂਰੀ। ਜਦੋਂ ਮੈਂ ਆ ਕੇ ਰਵੀ ਨੂੰ ਮਿਲਿਆ, ਰਵੀ ਨੇ ਬਹੁਤ ਅੱਛੇ ਤਰੀਕੇ ਨਾਲ ਮਿਲਿਆ। ਮੈਂ ਭਾਜੀ ਹੁਣਾਂ ਦੇ ਪੈਰੀ ਹੱਥ ਲਾਇਆ ਕਿਉਂਕਿ ਮੇਰਾ ਦਿਲ ਕਹਿੰਦਾ ਕਿ ਮੈਂ ਪੈਰੀ ਹੱਥ ਲਾਵਾਂ। ਕਈ ਲੋਕ ਕਹਿੰਦੇ ਨੇ ਉਹ ਨਹੀਂ ਪੈਰੀ ਹੱਥ ਮੈਂ ਲਵਾਇਆ ਹੀ ਨਹੀਂ ਕਦੀ, ਮੈਂ ਲਵਾਇਆ ਨਹੀਂ। ਮੈਨੂੰ ਨਹੀਂ ਪਤਾ ਉਹ ਕਿਉਂ ਕਹਿੰਦੇ ਆ, ਪਰ ਸਾਨੂੰ ਤਾਂ ਇਹੀ ਇੰਡੀਆ 'ਚ ਜੰਮੇ ਆ, ਸਾਨੂੰ ਤਾਂ ਇਹੀ ਮਾਂ ਬਾਪ ਨੇ ਸਿਖਾਇਆ ਵੀ ਵੱਡਿਆਂ ਦੇ ਸਤਿਕਾਰ ਕਰਨਾ, ਉਹਨਾਂ ਦੇ ਪੈਰੀਂ ਹੱਥ ਲਾਉਣਾ। ਉਹ ਅਸੀਂ ਬਿਲਕੁਲ ਨਹੀਂ ਕੱਢ ਸਕਦੇ। ਜੇ ਕਿਸੇ ਨੇ ਪਿਆਰ ਦੇਣਾ ਉਹ ਦੇ ਦੇਵੇ, ਨਹੀਂ ਦੇਣਾ ਤਾਂ ਉਹ ਉਹਦੀ ਥਿੰਕ ਆ। ਮੈਂ ਤਾਂ ਇਹੀ ਆ ਵੀ ਮੈਂ ਇਹੀ ਕਹਿੰਦਾ ਰਹਿੰਦਾ ਕਿ ਮੈਂ ਵੱਡਿਆਂ ਦਾ ਸਤਿਕਾਰ ਕਰਨਾ। ਕਹਿੰਦੇ ਜ਼ਿੰਦਗੀ ਜਿਉਣ ਦਾ ਤਰੀਕਾ ਹੋਣਾ ਚਾਹੀਦਾ, ਜ਼ਿੰਦਗੀ ਜਿਉਣ ਦਾ ਤਰੀਕਾ ਹੋਣਾ ਚਾਹੀਦਾ, ਵੱਡਿਆਂ ਨਾਲ ਗੱਲ ਦਾ ਸਲੀਕਾ ਹੋਣਾ ਚਾਹੀਦਾ। ਗੱਲ ਜਿਹਦੀ ਸੁਣ ਕੇ ਸਕੂਨ ਮਿਲੇ ਰੂਹ ਨੂੰ ਯਾਰੋ, ਉਹਦੇ ਪੈਰੀ ਨੈਣਾ ਦਾ ਗਲੀਚਾ ਹੋਣਾ ਚਾਹੀਦਾ। ਯਾਰ ਭਾਵੇਂ ਸੋਹਣਾ ਹੋਵੇ ਪਰੀਆਂ ਦੇ ਵਾਂਗਰਾਂ, ਉਹਦੇ ਨਾਲ ਵੀ ਥੋੜ੍ਹਾ ਜਿਹਾ ਸ਼ਰੀਕਾ ਹੋਣਾ ਚਾਹੀਦਾ। ਫੁੱਲ ਜਿਹੜੇ ਮਹਿਕ ਦੇਣ ਸਾਰਿਆਂ ਨੂੰ ਇੱਕੋ ਜਿਹੀ, ਸੁੱਖ ਦਿਲ ਇਹੋ ਜਿਹਾ ਬਗੀਚਾ ਹੋਣਾ ਚਾਹੀਦਾ, ਸੁੱਖ ਦਿਲ ਇਹੋ ਜਿਹਾ ਬਗੀਚਾ ਹੋਣਾ ਚਾਹੀਦਾ। ਲਵ ਯੂ, ਥੈਂਕ ਯੂ ਜੀ। ਮੀਡੀਆ ਟੇਕ 1 ਇਹਨੂੰ ਤੁਸੀਂ ਹਮੇਸ਼ਾ ਯਾਦ ਰੱਖੋ, ਇਹ ਸਾਡਾ ਆਪਣਾ ਚੈਨਲ ਹੈ। ਅਤੇ ਬਹੁਤ ਅੱਛੇ ਵਿਚਾਰ ਮਿਕਵਾ ਜੀ, ਤੁਸੀਂ ਬਹੁਤ ਅੱਛੀਆਂ ਗੱਲਾਂ ਕੀਤੀਆਂ। ਮੈਂ ਜ਼ਿਆਦਾ ਬੋਲ ਗਿਆ ਜੀ ਪਰ ਤੁਹਾਡੇ ਅੰਦਰ ਵੀ ਬਹੁਤ ਕੁਛ ਛੁਪਿਆ ਜੀ, ਹਰ ਇਨਸਾਨ ਦੇ ਅੰਦਰ ਬਹੁਤ ਕੁਛ ਛੁਪਿਆ। ਪਰ ਮੈਂ ਇਹੀ ਕਹੂੰਗਾ ਜੀ, ਜਾਣਾ ਸਾਰੀ ਦੁਨੀਆ ਨਹੀਂ ਆ, ਪਰ ਜੇ ਆਪਾਂ ਜਾਣ ਲੱਗੇ ਕਿਸੇ ਦੀ ਜਾਨ ਬਚਾ ਜਾਈਏ ਤਾਂ ਬਹੁਤ ਚੰਗੀ ਗੱਲ ਹੈ ਨਾ। ਅਤੇ ਹੈਗਾ ਤਾਂ ਪੁਤਲਾ ਹੀ ਆ, ਹੱਡੀਆਂ ਦੀ ਮੁੱਠੀ ਆ ਬਾਅਦ 'ਚ ਬੰਦਾ। ਅਤੇ ਜੇ ਕਿਸੇ ਦੀ ਜਾਨ ਬਚਦੀ ਆ ਤਾਂ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਆਪਣਾ ਸਰੀਰ ਜਿਹੜਾ ਦਾਨ ਪੁੰਨ ਕਰਕੇ ਜਾਓ, ਅਤੇ ਤਾਂ ਕਿ ਕਿਸੇ ਹੋਰ ਜਿਹੜਾ ਕੋਈ ਦੁਖੀ ਉਹਦੀ ਜਾਨ ਬਚ ਸਕੇ। ਥੈਂਕ ਯੂ ਜੀ। ਸੌਰੀ ਆ ਜੀ, ਵਿੱਚ ਤੁਸੀਂ ਮੈਨੂੰ ਖੰਘਦੇ ਨੂੰ ਦੇਖਿਆ ਹੋਣਾ ਹੈ, ਇਹ ਰੱਖ ਲਿਓ ਪਾਰਟ ਜ਼ਰੂਰ, ਕਿਉਂਕਿ ਮੈਂ ਰਾਤੀ ਲੀਵਰਪੂਲ ਮੇਰਾ ਪ੍ਰੋਗਰਾਮ ਸੀਗਾ, ਮੈਂ ਸੁੱਤਾ ਨਹੀਂ ਹੈਗਾ, ਅਣੀਂਦਾ ਹੈ ਅਤੇ ਮੈਨੂੰ ਬੁਖਾਰ ਵੀ ਹੈ, ਰੇਸ਼ਾ ਜ਼ੁਕਾਮ ਵੀ ਹੈਗਾ। ਪਰ ਫਿਰ ਵੀ ਮੈਂ ਨਹੀਂ ਰਹਿ ਸਕਿਆ ਕਿਉਂਕਿ ਸਾਡੇ ਵੱਡੇ ਭਾਜੀ ਮਿਕ ਸਾਹਿਬ ਅਤੇ ਮੀਡੀਆ ਟੇਕ 1 ਜਿਨ੍ਹਾਂ ਨੂੰ ਮੈਂ ਵਾਅਦਾ ਕੀਤਾ ਸੀ, ਕਿਉਂਕਿ ਵਾਅਦੇ ਤੋਂ ਮੁੱਕਰਨ ਵਾਲੇ ਲੋਕ ਚੰਗੇ ਨਹੀਂ ਹੁੰਦੇ, ਅਤੇ ਮੈਂ ਖਾਧਾ ਵੀ ਕੁਛ ਨਹੀਂ ਗਾ ਜੀ। ਅਤੇ ਸਵੇਰੇ ਉੱਠ ਕੇ ਮੈਨੂੰ ਫਿਕਰ ਸੀਗਾ ਜੀ ਮੈਂ ਕੋਈ ਚੰਗਾ ਸੁਨੇਹਾ ਦੇਣ ਜਾ ਰਿਹਾ। ਇਹ ਬਸ ਇਹੀ ਆ ਜੀ, ਇਹ ਮੀਡੀਆ ਟੇਕ 1 ਦਾ ਮੈਂ ਬਹੁਤ ਬਹੁਤ ਧੰਨਵਾਦ ਹੈ ਕਿ ਸਾਰੀ ਦੁਨੀਆ ਦੇ ਵਿੱਚ ਇਹ ਸਾਡੀ ਵੀਡੀਓ ਜਾਵੇ ਅਤੇ ਮੈਨੂੰ ਤੁਸੀਂ ਇੱਦਾਂ ਪਿਆਰ ਦਿੰਦੇ ਰਹੋ, ਸਤਿਕਾਰ ਦਿੰਦੇ ਰਹੋ, ਤਾਂ ਕਿ ਤੁਹਾਡੇ ਮੈਂ ਨਵੇਂ ਗਾਣੇ ਰਿਸ਼ਤਿਆਂ ਪ੍ਰਤੀ ਮੈਂ ਉਹ ਤੁਹਾਡੇ ਨਵੇਂ ਗਾਣੇ ਝੋਲੀ ਪਾਉਂਦਾ ਰਹਾਂ। ਅਤੇ ਇਹੋ ਹੀ ਮੇਰਾ ਕਹਿਣਾ ਜੀ ਬਸ ਵੀ ਚੰਗੇ ਗਾਣੇ ਸੁਣੋ ਅਤੇ ਚੰਗੇ ਅਸੀਂ ਵੀ ਗਾਈਏ। ਜੇ ਤੁਸੀਂ ਬੁਰੇ ਗਾਣੇ ਸੁਣਨ ਲੱਗ ਗਏ ਤਾਂ ਫਿਰ ਸਾਨੂੰ ਵੀ ਗਾਉਣੇ ਪੈਣੇ ਆ, ਅਤੇ ਅਸੀਂ ਚੰਗੇ ਹੀ ਗਾਣੇ ਗਾਵਾਂਗੇ। ਇਹ ਮੇਰਾ ਵਾਅਦਾ ਹੈ। ਥੈਂਕ ਯੂ।